बिस्मिल्लाहिर्रहमानिर्रहीम। अस्सलामुअलैकुम काशकार भाइयों, आप देख रहे हैं 1BR हैदर टीवी। आज मेरे साथ मुल्क के नामवर फनकार मौजूद है, जो आज के दिन आपको अपनी मजाया बातों और ड्रामे से महजूज करेंगे। तो इससे पहले कि हम ड्रामे की तरफ चलें, इनसे थोड़ी सी मुलाकात करवाते हैं। जनाब, आप मेरे चैनल के बारे में क्या कहना चाहेंगे कि मेरा चैनल किस तरह आपको पसंद आया और आप चाहते हैं कि किसान भाई भी इस चैनल को देखें और पसंद करके इस चैनल की वीडियो को भी एंड तक देखें और इससे फ़ायदा उठाएं? हाँ, इंशाल्लाह माशाल्लाह इन्होंने चैनल नू सब्सक्राइब करो, नाले वो घंटी वाला जो बटन है उन्हें दबाना नहीं भूलना, उन्हें दबाओगे ताकि तुहानू पता लग जाएगा जिहड़ी भी वीडियो इन्हां दी नवीं आएगी वो तुहाडे तक पहुँच जाएगी। उस टाइम बजेगी जबरदस्त, शेयर करना और लाइक करना ये तो नहीं भूलना आपने। जी, अस्सलाम वालेकुम जी, मेरा नाम इसरार हाशमी है और मैं एज ए आर्टिस्ट हूँ। तो आज मैं शुक्रिया अदा करता हूँ हमारे इब्रार भाई का। तो मैं तमाम दोस्तों से गुजारिश करता हूँ, रिक्वेस्ट करता हूँ कि इनका चैनल सब्सक्राइब करना और बेल के बटन को दबाना लाजमी, आपने भूलना नहीं है, ठीक है ना, लाजमी दबाना। और आपको बताते जाए, नई से नई वीडियो आप तक पहुँचेगी, उसके अंदर आपका फ़ायदा होगा। वो इसलिए उसके अंदर तमाम फसल के हवाले से आपको मकम्मल रहनमाई दी जाएगी, आपको मकम्मल तरीकाकार समझाया जाएगा कि आपने ये फसलों को आपने इस तरह आपने अच्छे तरीके से आपने पैदावार बढ़ानी। इससे आपने जैसे हम अभी आपको ये आप वीडियो के अंदर देखेंगे, इसके अंदर हमने बताया चावलों की फसल के हवाले के, ठीक है, चावलों में जो जड़ी बूटियों का हमला होता है, कीड़े मकोड़े सुंडियों का हमला होता है और इसके अलावा वो बीमारियों का हमला होता है, वो बीमारियाँ कैसे हमने ख़त्म कर दी हैं और उसके अंदर क्या इस्तेमाल करना, कौन सी स्प्रे इस्तेमाल करनी है, कौन सी खाद इस्तेमाल करनी है, कौन सी चीज़ इस्तेमाल करनी है, वो हम आपको सारा कुछ मुकम्मल बाय डेटा इस वीडियो के अंदर आपको दिखाएंगे। तो तमाम दोस्तों से रिक्वेस्ट करता हूँ कि आपने वो चैनल को सब्सक्राइब करना और शेयर करना और बेल को बटन को दबाना भूलना नहीं, ठीक है ना। थैंक यू भाई, मेहरबानी, वीडियो को एंड तक देखना है लाजा कि आपको मुकम्मल रहनुमाई मिल सके। बिल्कुल। शुरू करता मैं अल्लाह के पाक नाम तो जोड़ा, बड़ा मेहरबान और नहायत रहम करना है। जंगल बहार कहते हैं नादे अली अली, जंगल बहार कहते हैं नादे अली अली, मुश्किल को मेरी हल करो, मुश्किल को शायद खुदा के बंदे तो हैं हजारों, खुदा के बंदे तो हैं हजारों, पनाह में फिरते हैं मारे मारे, मैं उसका बंदा बनूंगा जिसको खुदा के बंदों से प्यार होगा और मेरे आंखों में रुके पानी को रासा दे दो, एमली दोस्त जरा मुझे दिलासा दे दो, मैं शाही से उतर कर कुएं यार में आया, मेरा मसलक फकीरी मुझे कासा दे। तो सबसे पहले देखती आप कौन सुनते कानों को सन करो तहफ्फुज के खूबसूरत से फ्लॉट पर मेरी तरफ से और तहफ्फुज की पूरी टीम की तरफ से तमाम बच्चों और बुजुर्गों को अस्सलाम वालेकुम। जरा खुल के जवाब दियो, मैंने भी पता चले सारे जिंदा दो दिल लोग सारे जागते बैठे, तमाम दोस्तों मेरी तरफ से मेरी पूरी टीम की तरफ से तमाम बच्चों बुजुर्गों जी अस्सलाम वालेकुम। क्या बात, क्या बात, क्या बात, अस थोड़ी खिदमत में हाजिर है सन करो तहफ्फुज की तरफ, जिम्मे कि तुम जानते हो कि तहफ्फुज थोड़े वास्ते कोई नवा नाम नहीं, अरसा दरासा तुम तहफ्फुज दी बहुतियां खादा बहुतियां सप्रियां अपनी जमीन अपने खेत इस्तेमाल और पसंद करते आ रहे हो। अज तहफ्फुज लैके थोड़े इलाके में खूबसूरत जी गड्डी खूबसूरत फ्लोड इतने आने का मकसद अज तुम दसेंगे चावलों की फसल के हवाले कि चावल की फसल के जड़ी बूटियां हमला हो जाता, कीड़े सुंडियां हमला हो जाता, बीमारियां हमला हो जाता, यह हमला किवें रोकना, कि स्प्रे करनी है, कि खाद करनी है, कदों करनी है, किवें करनी है, कि करनी है, यह दसेंगे इस प्रोग्राम से इस शो के हम थोड़ी देर बाद दिखावे ड्रामा ड्रामा थोड़ा गौर नाल वेखना है, गौर नाल सुनना है, ड्रामे के पुछने थोड़े को सवाल जो दो सवाल का जवाब देगा उन्होंने दवा सन करो तहफ्फुज़ की तरफों एक खूबसूरत जहाँ इनाम जो इनाम असं तुम देना बिल्कुल मुफ्त, किस तरह सिर्फ सवाल जवाब करने, ठीक है,
जो ड्रामा फनकार आए ने साडे दरमियान मौजूद है उन्होंने बहुत ही थिएटरां च परफॉर्मेंस किया बहुत ही फिल्मों च काम किया अज ओ फनकार थोड़े इलाके दे विच सनगुरु तहफ्फुज़ लैके आए उन्होंने फनकारा वास्ते ते फनकारा वास्ते ते तहफ्फुज़ वास्ते ताड़ियां मार के दिखाओ जरा जोर नाल प्रोग्राम I'm not
अगर अच्छा लगे तो ताड़ी भी मार दे करो करो दाज कर मैं तो पहले दाज जब आगे पहचान अगर थोड़ी का ताड़ी का साड़ी ना साथ दे नहीं आते साड़ा भी दिल करेगा काम कराना क्लियर गाल अगर ते तुझे ताड़ी नहीं मारोगे तो खाने ही फिर ऐसी स्क्रिप्ट का सुनाना सुनाना क्लियर गाल है ठीक है ना फनकार दी कोई गल चंगी लगे कोई थोनू कॉमेडी अच्छी लगे जो कुछ अच्छी लगे फनकार दी करनी हौसला अफजाई मैं पहलवान है मैं क्या कामया मुंजी दी फसल बीज ली है बाकी टेंशन लै दी तबीयत ठीक है अल्लाह का शुक्र है मौला का करम है साडे ते घर सब ठीक ठाक है सब ठीक है अबे दा सलाम अब्बा भी ठीक है ओही है आ की मतलब है यार ओही है ना जिहड़ा पिछले बारी मिलाया सी रेडी ते मिलया सी यार आहो मैं कहया कोरोना है अब्बा चेंज कर दे मेरे को पता नहीं तेरा ओ ता सही अब्बा ने चेंज किया घर दा ट्रंक चेंज कर ले बत्ती चो निकलो तेती चो वड़ जाओ तेती चो निकलो बत्ती चो वड़ जाओ अच्छा जे फिर भी समझ ना आवे फिर जिथे निकले उथे वड़ जाओ चिट्टी एडी मोटी अख की कुत्ती खड़ी सी खड़ो मैं अपना कुत्ता लैके तेरी बो ना मैं मरिया फिर ऐसा उठे मैं नाल ही चक ले कल 10-12 कुत्तियां घुमाउण डिया हो मैं ए की कहदा राती लाहौरों कजन आए ने उन्होंने घुमाउण डिया दूर जाके खलोंदा पता नहीं कि पक्की होनी उगड़ लग लूण बहुत पै जाए ना बाद भौंकी गया मेरे अगो समान चक लो समान दुकान कितने बजे बंद कर दी कहना जी शेव करवानी कहना नहीं जी कहना फिर फेशियल करवाना होना कहना नहीं कहना फिर कटिंग करवानी कहना नहीं कहना फिर करना की है कहना जी तू बंद कर दी मैं थड़ी तो सो रहा ਇਹ ਵੀ ਨਾਈ ਕੋਲ ਸ਼ੇਵ ਕਰਾਉਣ ਗਿਆ ਨਾਈ ਨੇ ਸ਼ੇਵ ਕਰ ਲਈ ਨਾਈ ਨੇ ਪੁੱਛਿਆ ਮੁੱਛਾਂ ਰੱਖਣੀਆਂ ਕਹਿੰਦਾ ਆਹੋ ਉਹਨੇ ਲਾ ਕੇ ਜੇਬ ਚ ਰੱਖ ਲਿਆ ਲੈ ਪਤਲੇ ਇਹ ਇਹਨੇ ਨਵੀਂ ਤਿੱਲੀ ਵਾਲੀ ਚੱਪਲ ਪਾਈ ਤੇ ਹਮਾਮ ਦੇ ਅੱਗੇ ਹੀ ਸੌਂ ਗਿਆ ਇਹਨੇ ਨਵੀਂ ਤਿੱਲੀ ਵਾਲੀ ਚੱਪਲ ਪਾ ਕੇ ਵੇਖਿਆ ਇਹਨੇ ਇਹ ਸੁੱਤਾ ਪਿਆ ਤੇ ਚੋਰ ਆਏ ਇਹਦੀ ਚੱਪਲ ਆਪ ਆ ਗਏ ਆਪਦੀ ਚੱਪਲ ਇਹਨੂੰ ਪਵਾ ਗਿਆ ਉਹ ਬੰਦਾ ਆਇਆ ਬੰਦਾ ਆ ਕੇ ਕਹਿੰਦਾ ਉਹ ਭਾਈ ਉੱਠ ਆਪਦੀਆਂ ਲੱਤਾਂ ਅੰਦਰ ਕਰ ਮੈਂ ਗੱਡੀ ਲੰਘਾਉਣੀ
ਆਪ ਜੁੱਤੀ ਬੰਨੀ ਵੇਖ ਕੇ ਕਹਿੰਦਾ ਲਗਾ ਦੇ ਮੇਰੀਆਂ खैर क्यों लड़ी जाने कहते मेनू सलाद नहीं दिंदे फिर वाशरूम च गया उत्थे लिखिया सी जी जोर लगाए वक्त बचाए जोर लाके चवल उन्होंने टूटी पट लिया ਇਹ ਵੀ ਬਾਥਰੂਮ ਵਿੱਚ ਵੜਿਆ ਉੱਥੇ ਲਿਖਿਆ ਸੀ ਪਾਣੀ ਜ਼ਿਆਦਾ ਇਸਤੇਮਾਲ ਕਰੇ ਬੈਠੇ ਬੈਠੇ 10 ਲੋਟੇ ਪੀ ਗਿਆ ਇਹ ਵੀ ਉਸੇ ਵਾਸ਼ਰੂਮ ਚ ਨਿਕਲ ਕੇ ਦੰਦਾਂ 'ਚ ਤੀਲਾ ਮਾਰਦਾ ਪਿਆ ਮੈਂ ਕਿਹਾ ਖੈਰ ਹੈ ਕਹਿੰਦਾ ਸ਼ਰੀਕ ਇਹਨਾਂ ਨਾ ਸਮਝਣਾ ਉਹਨਾਂ ਨੂੰ ਭੁੱਖਾ ਨਿਕਲ ਇਹ ਵੀ ਬਾਥਰੂਮ ਵਿੱਚ ਵੜਿਆ ਇੱਕ ਬੰਦਾ ਪਹਿਲੇ ਬੈਠਾ ਸੀ ਉਹਨੂੰ ਕਹਿੰਦਾ ਆ ਗਏ ਹੋ ਵੀ ਡਬਲ ਸਵਾਰੀ ਖੁੱਲ ਗਈ ਆ ਇਹ ਵੀ ਉਸੇ ਵਾਸ਼ਰੂਮ ਚ ਨਿਕਲਿਆ ਤੇ ਫਰਨੈਲ ਦੀਆਂ ਗੋਲੀਆਂ ਮੂੰਹ ਚ ਪਾ ਕੇ ਕਹਿੰਦਾ ਅੱਜ ਕੱਲ ਮਖਾਣੇ ਫਿੱਕੇ ਆਉਣ ਦੇ ਇਹ ਵੀ ਉਸੇ ਬਾਥਰੂਮ ਵਿੱਚ ਵੜਿਆ ਦੇਖਿਆ ਅੱਗੇ ਸ਼ੇਰ ਬੈਠਾ ਸੀ ਉਹਨੂੰ ਦੇਖ ਕੇ ਕਹਿੰਦਾ ਆ ਤੁਸੀਂ ਕਰੋ ਸਾਡੀ ਨਿਕਲ ਗਈ ਬਾਥਰੂਮ ਤੋਂ ਯਾਦ ਹੈ ਇੱਕ ਦਾ ਪਾਸ ਹੀ ਬਣਾ ਦੇ ਹਾਂ ਕੀ ਕਰਨਾ ਉਹ ਬਾਹਰ ਕਿਤੇ ਦੇਸ਼ ਪਰਦੇਸ਼ ਜਾਣਾ ਹੁੰਦਾ ਵਾਸ਼ਰੂਮ ਤੇਰਾ ਪਾਸ ਕਰ ਦੂੰਗਾ ਤੂੰ ਵੀ ਆਪਣਾ ਫੋਟੋ ਦੇਣਾ ਮੈਨੂੰ ਕੱਲ ਵਾਸਤੇ ਉਹ ਰਸਤੇ 'ਚ ਕੁੱਤੇ ਤੰਗ ਕਰਦੇ ਉਹਨਾਂ ਨੂੰ ਉਹ ਫੋਟੋ ਤੇ ਯਾਦ ਹੈ ਬੜਾ ਮਸ਼ਹੂਰ ਬੰਦਾ ਇਹਦੇ ਪਿੰਡ ਦੇ ਵਿੱਚ ਗਿਆ ਤੇ ਹਰ ਪਾਸੇ ਤੇ ਤਸਵੀਰਾਂ ਫੋਟੋ ਲੱਗੇ ਹੋਏ ਨੇ ਬੱਸ ਦੇ ਵਿੱਚ ਸਫ਼ਰ ਕੀਤਾ ਜਿਹਦੇ ਫੋਟੋ ਇਸ ਤੋਂ ਇਲਾਵਾ ਮੈਂ ਕੰਧਾਂ ਉੱਤੇ ਵੇਖੇ ਤੇ ਜਿਹਦੇ ਫੋਟੋ ਇੱਕ ਦੁਕਾਨ 'ਚ ਵੜਿਆ ਕਿਰਾਣਾ ਸਟੋਰ 'ਚ ਉੱਥੋਂ ਨਮਕ ਦੀ ਥੈਲੀ ਚੱਕੀ ਦੇ ਇਹਦੇ ਫੋਟੋ ਉੱਥੇ ਫੋਟੋ ਬਣਿਆ ਸੀ ਥੱਲੇ ਲਿਖਿਆ ਸੀ ਕੀ ਥੱਲੇ ਲਿਖਿਆ ਸੀ ਨਮਕ ਹਰਾਮ ਇਹੋ ਜਿਹੇ ਵੀ ਮੂੰਹ ਆਉਂਦੇ ਨੇ ਇਸਲਾਮੀ ਕਿਤਾਬਾਂ ਦੇ ਉੱਤੇ ਲਿਖਿਆ ਹੁੰਦਾ ਗੁਨਾਹ ਕਰੋਗੇ ਤੇ ਐਸੇ ਹੋ ਜਾਓਗੇ ਇਹੋ ਜਿਹੇ ਵੀ ਮੂੰਹ ਅਕਸਰ ਨਕਸ਼ੇ ਬੜੇ ਹੁੰਦੇ ਨੇ ਖੰਭਿਆਂ ਉੱਤੇ ਆ ਕੇ ਖਤਰਾ ਹੈ ਇਹੋ ਜਿਹੇ ਕਿਹਨੇ ਜਾਈਦਾ ਇਹੋ ਜਿਹੇ ਵੀ ਮੂੰਹ ਹੁੰਦੇ ਨੇ ਇਸਲਾਮੀ ਕਿਤਾਬਾਂ ਦੇ ਕਬਰ ਕਾ ਅਜ਼ਾਬ ਇਹ ਕਬਰਸਤਾਨ ਵੜਿਆ ਉੱਥੇ ਮੁਰਦੇ ਉੱਠ ਕੇ ਬਹਿ ਗਏ ਉਹ ਫਰਿਸ਼ਤੇ ਨੂੰ ਪੁੱਛਦੇ ਅੱਲਾ ਮੀਆਂ ਇਸ ਅਜ਼ਾਬ ਦਾ ਦੱਸਿਆ ਹੀ ਨਹੀਂ ਸੀਗਾ ਵਿਟੋ ਮੂੰਹ ਅੱਲਾ ਮਾਫੀ ਦੇਵੇ ਦੇ ਪਿੰਡੇ ਦੀ ਹਿੰਮਤ ਆ ਜਿਹੜਾ ਇਹ ਮੂੰਹ ਲਈ ਫਿਰਦੇ ਵਿਟੋ ਦਾ ਜਿਹੜਾ ਥੱਕ ਗਿਆ ਉਹ ਤੈਨੂੰ ਫੜਾ ਦੂੰਗਾ ਆਮੇ ਮੈਂ ਕਿਹੜਾ ਚੰਡਾ ਮਾਰਨੀ ਇਹਨੇ ਉਹ ਤੇਰੇ ਆਪਣਾ ਮਸਲਾ ਹੈਗਾ ਫੜਦਾ ਨਹੀਂ ਇਹਨੇ ਕਿਹਾ ਕੋਈ ਸਵਾਬ ਦਾ ਕੰਮ ਕਰ ਲਈ ਜਨਾਜ਼ਾ ਜਾਣ ਰਿਹਾ ਹੋਵੇ ਤੇ ਉਹ ਉੱਥੇ ਉਹਨੂੰ ਮਾਰ ਪੈ ਗਈ ਇਹਨੂੰ ਜਨਾਜ਼ੇ ਤੋਂ ਲੋਕੀ ਕਹਿਣ ਕਲਮਾ ਸ਼ਹਾਦਤ ਇੱਕ ਵੇ ਜ਼ਿੰਦਾਬਾਦ ਇਹਨੇ ਵੀ ਸਵਾਬ ਕਮਾਉਣ ਵਾਸਤੇ ਇੱਕ ਅੰਮਾ ਬੁੱਢੀ ਵਾ ਰੋਡ ਪੱਕਾ ਭੱਜ ਨੂੰ ਬੈਠੋ ਬੜੀ ਦੇਰ ਬਾਅਦ ਗੁਗੜਾ ਹੀ ਨਾਮ ਤਕਸੀਮ ਕਰ ਤੂੰ ਇੱਥੇ ਆ ਜਾ ਇਹਨੇ ਵੀ ਭੱਜ ਜਾਂ ਸਾਜ ਬੈਠੋਗੇ ਵੀ ਭੱਜ ਜਾਂ ਕਿ ਦਾਂਦੀ ਗੱਡੀ ਆ ਤੁਹਾਡੀ ਵੀ ਇਹਨਾਂ ਦਾ ਸਿਟਰਾਮਾ ਛੱਡ ਦਿੱਤਾ ਛੱਡ ਦੇ ਇਦੋਂ ਆ ਜਾ ਇਹਨੇ ਇੱਕ ਅੰਮਾ ਤੋਂ ਮਾਰ ਖਾ ਲਈ ਅੰਮਾ ਤੋਂ ਮਾਰ ਕਿਵੇਂ ਖਾਧੀ ਤੇਰਾ ਬੈਠੋਗੇ ਤੇ ਫਿਰ ਤੁਹਾਨੂੰ ਦੱਸਾਂਗੇ ਅੰਮਾ ਤੋਂ ਮਾਰ ਖਾਧੀ ਚਲੋ ਆ ਬੜੀ ਦੂਰੋਂ ਆਉਣਾ ਸੈਂਡੋ ਗੱਡੀ ਕੋਲ ਛੱਡ ਦੇ ਉਹਨੂੰ ਇਹ ਵੀ ਬੱਸ ਦੇ ਵਿੱਚ ਬੈਠਾ ਇੱਕ ਅੰਮਾ ਹੀ ਬੈਠੀ ਸੀ ਉਹਨੇ ਟੀਨ ਪੈਕ ਦੀ ਬੋਤਲ ਚੁੱਕੀ ਮੂੰਹ ਨੂੰ ਲਾਵੇ ਥੱਲੇ ਰੱਖ ਦੇ ਫਿਰ ਬੋਤਲ ਚੁੱਕੇ ਮੂੰਹ ਨੂੰ ਲਾਵੇ ਥੱਲੇ ਰੱਖ ਦੇ ਉਹਨੇ ਬੋਤਲ ਥੱਲੇ ਰੱਖੀ ਔਰ ਮਾਈ ਨੇ ਥੋੜਾ ਪਰੇ ਮੂੰਹ ਕੀਤਾ ਇਹਨੇ ਬੋਤਲ ਚੁੱਕ ਕੇ ਪੀ ਲਈ ਮਾਈ ਕਹਿੰਦੀ ਬੋਤਲ ਤੂੰ ਪੀਤੀ ਪੁੱਤ ਕਹਿੰਦਾ ਆਹੋ ਕਹਿੰਦੀ ਡੇਢ ਘੰਟੇ ਤੋਂ ਵਿੱਚ ਮੈਂ ਤੂੰ ਕੰਢੇ ਇਹਦੇ ਨਾਲ ਵੀ ਇੱਕ ਕੋਲ ਸੋਹਣੀ ਜਿਹੀ ਕੁੜੀ ਆ ਕੇ ਬਹਿ ਗਈ ਬੱਸ ਦੇ ਵਿੱਚ ਉਹ ਬੱਸ ਦੇ ਵਿੱਚ ਕੁੜੀ ਆ ਕੇ ਬੈਠੀ ਕੁੜੀ ਦੇ ਹੱਥ ਦੇ ਵਿੱਚ ਦਰਦ ਹੋਏ ਨੇ ਹੱਥ ਦਾ ਪਿਆਰ ਦਿੱਤਾ ਹੱਥ ਦਾ ਦਰਦ ਸਹੀ ਹੋ ਗਿਆ ਫਿਰ ਇੱਕ ਮਾਈ ਦੇ ਮੱਥੇ ਵਿੱਚ ਦਰਦ ਹੋਏ ਨੇ ਮੱਥੇ ਦਾ ਪਿਆਰ ਦੇ ਮੱਥਾ ਸਹੀ ਹੋ ਗਿਆ ਪਿਛਲੀ ਅਸੀਂ ਜਦ ਇੱਕ ਬਾਬਾ ਉੱਠ ਕੇ ਕਹਿੰਦਾ ਬਾਬਾ ਸਿਰ ਦਾ ਇਲਾਜ ਵੀ ਕਰ ਲੈਣਾ ਇਹਨੂੰ ਫਿਰ ਚੂਸ ਕੇ ਇਲਾਜ ਕੀਤਾ ਉਸ ਬਾਬਾ ਸਿਰ ਦਾ थोड़ी देर बाद कहना पुत एसी बंद कर दे बर्फबारी होने लग गई मैं बर्फ कट्ठी करने लगे तो भजया मेरे को मैं कहना रुक मैं दो कोने चक लेने से घर के पैसे पै डुब
के मर गया तो चार दिन बाद लाश लभी। मौलवी साहब कहते नवा दी है, कहते दफा करो नहाता तो मरिए। पेट्रोल पंप पा लिया 10 साल चलिया ही नहीं, क्यों छेवी मंजिल से पा लिया। इन्हें भी अस्पताल पा लिया सारे मरीजा का, 15 साल चलिया ही नहीं, क्यों 8वीं मंजिल से पा लिया जगह सही दसी कीड़ा कट के मैंने दिता, मैं जवान करके नाल ही चक लिया। उसे दरखत चढ़िया, दरखत चढ़िया बा उंगल टूट गई। डॉक्टर को जाके कहना डॉक्टर साहब मेरी उंगल से चढ़ा दो, कहना उंगल से छोटा भरा चढ़ा मैं चप्पे चढ़ाऊंगा। अंब वाले दरख्त चढ़िया थले डिगया तो बांह टूट गई है। डॉक्टर साहब को गया, डॉक्टर साहब मेरी तो बांह टूट गई, उन्हें कीड़े मार दवाई दे दी। कहना जी टूटी बांह दवाई कीड़े मार, कहना तेन कीड़ा आया सी दरख्त चढ़िया। एवं 7वीं मंजिल तो थले डिगया, तो थले आके डिगया तो वहां कोले आके पूछ लगी, कहना की होया, कहना पता नहीं मैं तो आऊंगा आया आम बंदा बिमार हुंदा ना डॉक्टर उन्हूं लिख के दिंदा 2 टैबलेट तीन टाइम खानी है, एक शरबत 2 टाइम पीना है। जब तू बीमार होना डॉक्टर ने तेन पता की लिख के देना, 3 बोरियां गोलियां दी जेड़ी मैं लेके बनी एक वड्डी नहर शरबत दी तेरे मुंह तो। अच्छा आम बंदा मरदा ना ओदी कोलखानी दे उत्ते गिटका पड़ियां जांदी ने, छोले पड़े जांदे ने, जदों तू मरना तेरी कोलखानी ते पता की पड़या जाना, अंडमाने। ਚੰਗੀ ਗੱਲ ਹੈ ਨਾ, ਸਵਾਬ ਜ਼ਿਆਦਾ ਹੋਊਗਾ, ਵੱਡੀ ਚੀਜ਼ ਹੈ। ਤੂੰ ਇੱਥੇ ਫਿਰਦਾ ਪਿਆ, ਤੇਰੇ ਸਾਊਦੀ 'ਚ ਫੋਨ 'ਤੇ ਫੋਨ ਆਈ ਜਾਂਦੇ ਨੇ, ਕਿਉਂ ਉਹ ਕਹਿੰਦੇ ਕਾ ਮੈਨੂੰ ਛੇਤੀ ਭੇਜੋ ਉੱਥੇ ਹਾਜੀ ਪੱਥਰ ਮਾਰਨ ਤੋਂ ਬੈਠੇ ਸਾਊਦੀ ਨੇ ਕਿਹਾ ਸ਼ੈਤਾਨ ਨੂੰ ਵੱਟੇ ਮਾਰਨ ਲਿਆ ਹੋਵੇ। ਅੱਛਾ ਸ਼ੈਤਾਨ ਉੱਠ ਕੇ ਬਹਿ ਗਿਆ, ਕਹਿੰਦਾ ਲੋਕੀ ਦਾ ਹਾਜੀ ਮੈਨੂੰ ਮਾਰਨ, ਮੈਨੂੰ ਮੇਰੇ ਮੁੰਡੇ ਵੀ ਮਾਰਨਗੇ। ਫੋਟੋ ਲੱਗੀ ਤੇ ਘਰੇ ਜਾ ਕੇ ਅੰਮੀ ਨੂੰ ਜਾ ਕੇ ਕਹਿਣਾ ਅੰਮੀ ਨੂੰ, ਕਹਿਣਾ ਅੰਮੀ ਅੰਮੀ ਬੁੱਢੇ ਸ਼ਨਾਖਤੀ ਕਾਰਡ ਦਾ ਭਗੇ। ਸੱਚੀ ਗੱਲ ਇਹੋ ਜਿਹੇ ਵੀ ਹਾਡਾ ਆਰਾਮ ਕੁੱਤੇ ਹੁੰਦੇ ਨੇ ਪਿੰਡ ਦੇ ਵਿੱਚ, ਕਿਵੇਂ ਜਦੋਂ ਚੋਰੀ ਹੋ ਜਾਏਗੀ ਫੇਰ ਜਾ ਕੇ ਪੌਂਕਣਗੇ ਗੇੜ ਦੇ ਅੱਗੇ ਬੈਠੇ ਹੋਣਗੇ ਐਂ ਕਰਕੇ। ਚੌਧਰੀ ਆਣ ਕੇ ਪੁੱਛੇ ਨਾ ਡੋਗੀ ਗੋਸ਼ਤ ਖਾਓਗੇ ਦੁੱਧ ਪੀਓਗੇ, अगर किसी से लड़ाना हो लड़ोगे। तेरी हरकतें तो लगता कि तू कुत्ती नस्ल दा। आहो मामू जी तेरे कुत्ते जड़े आ गए, तू 2 बारी आउंदे बिल भी मामा कह दा। ਸਿਰ ਚ ਡਾਂਗ ਵੱਜੀ ਹੋਵੇ ਨਾ ਬਾਅਦ ਵਿੱਚ ਕਹਿੰਦੇ ਸ਼ੁਕਰ ਹੈ ਅੱਖਾਂ ਨੀ ਸਿੰਨੀ ਤਾਂ ਤਾਰੇ ਨਜ਼ਰ ਆ ਜਾਣੇ। ਇਹੋ ਜਿਹੇ ਕੁੱਤੇ ਹੁੰਦੇ ਨੇ ਬਾਹਰਲੇ ਮੁਲਕਾਂ ਅੰਗਰੇਜ਼ਾਂ ਦੇ ਮੁਲਕਾਂ ਗੇਟ ਦੇ ਅੱਗੇ ਬੈਠੇ ਹੁੰਦੇ ਨੇ। ਕੋਈ ਬੰਦਾ ਆਣ ਕੇ ਪੁੱਛੇ ਨਾ ਕੋਈ ਅੰਗਰੇਜ਼ ਕੋਈ ਅੰਗਰੇਜ਼ ਭਾਈ ਘਰ ਹੈ ਕੋਈ ਅੰਗਰੇਜ਼ ਘਰ ਹੈ ਅੰਦਰ ਜਾਈਏ
कुत्ते दा कुत्ता दल्ले दा दल्ला चील गोश का रेट पुछना कुत्ते थलो कहते है कुत्ते ही है पांच छह कुत्ते सारा दिन खंबे ना लगे रहते दूची नहीं पाला ए होने कुत्ते ने सारे कुत्ते पहुंच गए ना मैं कह तू कौन पहुंचता कहने बैठे नहीं दसा दिए रोड़ा पाके की करता अच्छा कुत्ते कुत्ती होना ना आ हो छाड़ दे और सुना बस इन्हें मुझ मक्खी चली गई एक हाथ मुंह से रख लिया एक हाथ पीछे रख लिया मैं कह एक ही किया कहता चुप कर घेरा पाया उन झोने की फसल बीज ली है मुंजी की फसल बीजी है धोने चावल की भी फसल बीजी है यार मेनू बड़ी टेंशन सारी फसल एक अच्छा इको ने बोलिया तो अलग अलग ने किसी को कोई समझ आई किसी को कोई समझ आई मैं चौल भी बुला के दे जरा मैं चंगे चंगे जमीन दे वासे मशवरे दे कि मैं अमीर होवा हाँ पिछले बार तेरा अब्बा भी मशवरे लैके गया सी हाँ उस तो बाद फिर तू होया सी चंगी फसल हुई सी तो तू होया ना चबड़ा तेरा दे नहीं करना चलो मैं तो हो गया सी ये तो होता ही नहीं सी अच्छा दाइयां नाकाम हो गई डॉक्टर नाकाम हो गए आखिर एक सियाने बंदे ने एदी अम्मी नूं सुल्तानारे दी फिल्म विखाई सुल्तानारे ने आके कहा बाहर निकल बगैरतो पाकिस्तान चाहे मां कुटन ला के कहनी खैर मेनू क्यों कुटदा पे कहनी चवड़ा तू तो कहनी सी प्यार की निशानी है क्या निशानी अपने प्यो फिल्म वेखन चला गया सुतारी आके कहना किधर बगैरता कहना जी पता नहीं अब जी लैके आ रहे दादी जड़ी बूटियां वड्डियां नजर आ जड़ी बूटियां इना मेरा सिर दर्द कर गई
ਤੈਨੂੰ ਕੀ ਦੱਸਾਂ ਮੈਂ ਕੋਈ ਸਪਰੇਅ ਕਰਾਂ ਕੋਈ ਵੀ ਖਾਦ ਦੇਵਾਂ ਅੱਧੀ ਸਾਡੀ ਫਸਲ ਨੂੰ ਮਿਲਦੀ ਹੈ ਅਤੇ ਅੱਧੀ ਸਾਡੀ ਜੜੀ ਬੂਟੀਆਂ ਲੈ ਜਾਂਦੇ ਘਾਟੇ ਪੈ ਗਏ ਤੈਨੂੰ ਕੀ ਦੱਸਾਂ ਯਾਰ ਜਿੱਥੇ ਅਸੀਂ 110 ਮਣ ਦੀ ਪੈਦਾਵਾਰ ਚੁੱਕਦੇ ਸੀ ਉੱਥੇ ਸਾਨੂੰ 80 ਮਣ ਦੀ ਪੈਦਾਵਾਰ ਚੁੱਕਣੀ ਪੈ ਗਈ ਸਾਡੀ 50 ਮਣ ਫਸਲ ਗੁੰਮ ਹੋ ਗਈ ਗੁੰਮਣ ਤੋਂ ਯਾਦ ਹੈ ਤੂੰ ਕਹਿ ਰਿਹਾ ਸੀ ਨਾ ਤਰਾਬਾ ਗੁੰਮ ਹਾਂ ਤਰਾਬਾ ਨਹੀਂ ਲੱਭਦਾ ਪਿਆ ਆਹੋ ਉਹ ਚਾਚਾ ਸਾਹਮਣੇ ਬੈਠਾ ਚਲੋ ਮੈਂ ਉਹਨੂੰ ਆਪਾਂ ਕਿੱਦਾਂ ਨਾ ਮੰਨਾਂ ਜਦੋਂ ਮੇਰਾ ਮਾਮੂ ਕਹਿਣ ਦੇ ਮੰਨ ਲੈਣ ਉਹ ਤੇਰਾ ਮੂੰਹ ਤਾਂ ਚੜਿਆ ਮੇਰਾ ਮਾਮਾ ਕਹਿਣਾ ਦੋ ਵਾਰੀ ਆਪਣੇ ਨੂੰ ਵੀ ਕਿਹਾ ਮੈਂ ਬਲਵਾਨਾ ਛੋ ਸਾਹਿਬ ਚੌਧਰੀ ਚੰਗਾ ਬੁਲਾਵੀ ਜਿਹੜੇ ਚੰਗੇ ਚੰਗੇ ਮਸ਼ਵਰੇ ਦੇਵੇ ਮੈਨੂੰ ਤੂੰ ਚੌਧਰੀ ਦੇ ਮਸ਼ਵਰੇ ਲੈਣੇ ਕਿ ਰਿਸ਼ਤਾ ਦੇਵੇ ਚੰਗਾ ਬੁਲਾਵੀ ਦਾ ਦੱਸ ਉਹ ਚੌਧਰੀ ਓਏ ਕੀ ਖਾਪਾ ਜਾਂਦੇ ਉਸ ਬਾਦੀ ਚੌਧਰੀ ਉਹਨੇ ਸਾਗਾ ਮਿਆ ਤੈਨੂੰ ਕਹ ਚੌਧਰੀ ਬੁਲਾ ਤੂੰ ਖੁਜਲੀ ਵਾਲੀ ਕੁੱਤੀ ਬੁਲਾ ਲਈ ਚਾਰ ਪੰਜ ਬੁੜੀਆਂ ਮਹੱਲੇ ਚ ਇਕੱਠੇ ਹੋ ਕੇ ਕਹਿੰਦੇ ਨੇ ਉਹ ਨੀ ਮੂੰਹ ਵੇਖ ਕੇ ਆਈਏ ਅੱਛਾ ਵੀ ਮੈਂ ਤੁਹਾਨੂੰ ਦੁਆ ਇੱਕ ਦੁਆ ਦੇਣਾ ਚਾਹਨਾ ਮਿਹਰਬਾਨੀ ਜਿੰਨੀ ਤੁਹਾਡੀ ਗੁਜ਼ਰ ਗਈ ਹੈ ਨਾ ਤੇ ਜਿੰਨੀ ਬਾਕੀ ਹੈ ਟੋਟਲ ਤੇ ਲਾਣਾ ਨਹੀਂ ਭਾਈ ਉਧਰ ਪਾਈ ਜਾ ਇਧਰ ਮੈਮਰੀ ਫੁੱਲ ਆ ਕੀ ਕਰਨ ਦੇ ਹੋ ਯਾਰ ਤੁਸੀਂ ਅਸੀਂ ਤੇ ਨਾ ਕੀ ਕਰਨਾ ਚੌਰੀ ਹੋਰ ਸੁਣਾ ਮੈਂ ਤਿੰਨ ਚਾਰ ਦਿਨਾਂ ਤੋਂ ਬੜਾ ਪਰੇਸ਼ਾਨ ਘੁੰਮ ਰਿਹਾ ਇਹ ਤਾਂ ਬੜਾ ਚੰਗਾ ਬੰਦਾ ਹੈਗਾ ਜੀ ਇਹਦੀ ਬੜੀ ਦੁਆ ਕਬੂਲ ਹੁੰਦੀ ਹੈ ਅੱਛਾ ਹਾਂ ਇਹਨੇ ਦੁਆ ਕੀਤੀ ਕਿ ਨਹੀਂ ਯਾਰ ਲਾ ਮੈਂ ਸਭ ਤੋਂ ਜ਼ਿਆਦਾ ਅਮੀਰ ਹੋ ਜਾ ਹਾਂ ਤੇ ਅਮੀਰ ਹੋ ਗਿਆ ਅੱਛਾ ਇਹਨੇ ਫੇਰ ਦੁਆ ਕੀਤੀ ਕਿ ਨਹੀਂ ਯਾਰ ਲਾ ਮੇਰਾ ਕਾਰੋਬਾਰ ਸਭ ਤੋਂ ਚੰਗਾ ਹੋ ਰਿਹਾ ਹਾਂ ਕਾਰੋਬਾਰ ਚੰਗਾ ਹੋ ਗਿਆ ਵਾਹ ਜੀ ਵਾਹ ਇਹਨੇ ਫੇਰ ਦੁਆ ਕੀਤੀ ਕਿ ਨਹੀਂ ਯਾਰ ਲਾ ਮੇਰਾ ਪਿਓ ਮਰ ਜੇ ਹਾਂ ਉਹ ਨਾਲ ਦਾ ਹਮਸਾਇਆ ਮਰ ਗਿਆ ਹਮਸਾ ਇਹਨੇ ਵੀ ਮਹੱਲੇ ਦੀ ਜ਼ੁਬਾਨ ਹੈ ਇਹਨੇ ਵੀ ਮਹੱਲੇ ਜਾ ਕੇ ਗਾਣਾ ਕਹਿਤਾ ਇੱਕ ਉਹ ਨਹੀਂ ਕਹਿੰਦੇ ਜਿਹੜਾ ਦੁਸ਼ਮਣ ਮਰੇ ਆਹਾ ਥੱਲੇ ਦੀ ਅੰਮੀ ਕਹਿੰਦੀ ਪੁੱਤ ਥੱਲੇ ਆ ਜਾ ਆਪਾਂ ਤੇਰਾ ਮਰ ਗਏ ਵਾਹ ਕਮਾਲ ਹੈ ਹੈ ਅੱਛਾ ਮੈਨੂੰ ਇਹ ਦੱਸ ਮੈਨੂੰ ਇੱਥੇ ਕਿਉਂ ਬੁਲਾਇਆ ਤੂੰ ਯਾਰ ਮੈਂ ਚੌਰੀ ਤਿੰਨ ਚਾਰ ਦਿਨਾਂ ਤੋਂ ਬੜਾ ਪਰੇਸ਼ਾਨ ਘੁੰਮ ਰਿਹਾ ਯਾਰ ਅੱਛਾ ਉਹਦੀ ਥੋੜੀ ਆਵਾਜ਼ ਸਾਡੀ ਜ਼ਿਆਦੀ ਹੈ ਨਾ ਉਧਰ ਨਹੀਂ ਆਉਂਦੀ ਉਹ ਕਹਿੰਦਾ ਟੀਵੀ ਲਾ ਕੇ ਚੌਰੀ ਮੈਂ ਤਿੰਨ ਚਾਰ ਦਿਨਾਂ ਤੋਂ ਬੜਾ ਪਰੇਸ਼ਾਨ ਘੁੰਮ ਰਿਹਾ ਯਾਰ ਮੈਨੂੰ ਕੋਈ ਖਬਰ ਹੋਣੀ ਯਾਰ ਉਹਦਾ ਮਸਲਾ ਹੈ ਦੱਸ ਲੈਣ ਤੇ ਕੀ ਕਹਿਣਾ ਕੋਈ ਚੰਗੀ ਕੰਪਨੀ ਦੱਸ ਜਿਹੜੀ ਮੇਰੀ ਆ ਫਸਲ ਦੇ ਵਿੱਚ ਜੜੀ ਬੂਟੀਆਂ ਦਾ ਹਮਲਾ ਹੋ ਗਿਆ ਨਾ ਇਹਦੇ ਵਾਸਤੇ ਕੋਈ ਹਾਲ ਦੱਸੋ ਕਿਹੜੀ ਕਿਹੜੀ ਜੜੀ ਬੂਟੀ ਤੇਰੀ ਪਤਾ ਨਹੀਂ ਉਹ ਕਿਹੜੀ ਕਿਹੜੀ ਆ ਇੱਕ ਨੁਕੀਲੇ ਪੱਤੇ ਵਾਲੀ ਇੱਕ ਚੌੜੇ ਪੱਤੇ ਵਾਲੀ ਪਤਾ ਨਹੀਂ ਪੂਰੀ ਫਸਲ ਦੇ ਉੱਤੇ ਖਿਲਰ ਜਾਂਦੀ ਉਹ ਆ ਉਹਦੇ ਬਾਰੇ ਕੋਈ ਹਾਲ ਦੱਸੋ ਯਾਰ ਯਾਨੀ ਕਿ ਤੇਰੀ ਫਸਲ ਨਜ਼ਰ ਹੀ ਨਹੀਂ ਆਉਂਦੀ ਨਜ਼ਰ ਨਹੀਂ ਆਉਂਦੀ ਜੜੀ ਬੂਟੀਆਂ ਵੱਡੀ ਵੱਡੀ ਹੋ ਗਈਆਂ ਨੇ ਯਾਰ ਚੌੜੇ ਪੱਤੇ ਨੁਕੀਲੇ ਪੱਤੇ ਇਹਦਾ ਤਾਂ ਜੜੂ ਖਾਤਮਾ ਹੋ ਜਾਏਗਾ ਚੌੜੇ ਪੱਤੇ ਨੁਕੀਲੇ ਪੱਤੇ ਦਾ ਰਾਇਜ਼ਾ ਬੰਬ ਪਲੱਸ ਖਾਤਮਾ ਕਰ ਦੇਗੀ ਆਹੋ ਗਰੰਟੀ ਦਾ ਗਰੰਟੀ ਦਾ ਵੈਰੀ ਗੁੱਡ ਅਸੀਂ ਇਸਤੇਮਾਲ ਕਰਾਂਗੇ ਹੁਣ ਇਨਸ਼ਾਅੱਲਾ ਟਾਪਰ ਦੀ ਇਹਦੀ ਮਿਕਦਾਰ ਕੀ ਹੈ ਜੀ ਫੀ ਏਕੜ ਦੀ ਹਾਂ ਗਾਮਿਆ ਇਹ ਜਿਹੜੀ ਮਿਕਦਾਰ ਹੈਗੀ ਨਾ ਉਹ 100 ਗ੍ਰਾਮ ਫੀ ਏਕੜ ਦੇ ਇਸਤੇਮਾਲ ਕਰ ਸਕਦੇ ਹੋ 100 ਗ੍ਰਾਮ ਫੀ ਏਕੜ ਦੀ ਮਿਕਦਾਰ ਹੈ ਆਹੋ ਇਸ ਤਰ੍ਹਾਂ ਹੀ ਹੈ 15 ਤੋਂ 20 ਦਿਨਾਂ ਦੇ ਦਰਮਿਆਨ ਚ ਕਰਨੀ ਹੈ ਕਿਉਂਕਿ ਉਸ ਟਾਈਮ ਇਹ ਚੌੜੇ ਪੱਤੇ ਵਾਲੀ ਨੁਕੀਲੇ ਪੱਤੇ ਵਾਲੀ ਜੜੀ ਬੂਟੀ ਆ ਜਾਂਦੀ ਹੈ ਜਿਸ ਟਾਈਮ ਬੂਟੀਆਂ ਦਾ ਹਮਲਾ ਹੋ ਜਾਏਗਾ ਨਾ ਉਸ ਟਾਈਮ ਕਰ ਸਕਦੇ ਹੋ ਆਹੋ ਸਾਨੂੰ ਪਤਾ ਹੈ ਅੱਲਾਹ ਦੇ ਸ਼ੁਕਰ ਉਹ ਕੀ ਹੋਇਆ ਕਿ ਸਾਨੂੰ ਤਜਰਬਾ ਤਾਂ ਹੈ ਹੀ ਬਹੁਤ ਹੈ ਤੁਸੀਂ ਟੈਨਸ਼ਨ ਨਹੀਂ ਲੈਣੀ ਇੱਕ ਹੋਰ ਟੈਨਸ਼ਨ ਹੈ ਯਾਰ ਕੀ ਦੱਸਾਂ ਮੈਂ ਤੈਨੂੰ
ਸਾਡੀ ਜ਼ਮੀਨਾਂ ਦੇ ਵਿੱਚ 3 ਤੋਂ 4 ਸਾਲ ਹੋ ਗਏ ਨੇ ਅਸੀਂ ਦੇਖ ਰਹੇ ਹਾਂ ਅਕਸਰ ਹਾਂ ਜਿਹੜੀ ਇੱਕ ਐਸੀ ਜੜੀ ਬੂਟੀ ਆਈ ਹੈ ਜਿਹਨੂੰ ਕਿਸੇ ਵੀ ਕੰਪਨੀ ਦੀ ਸਪਰੇਅ ਕਰ ਲਓ ਉਹ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਉਹ ਕਿਹੜੀ ਹੈ ਉਹਨੂੰ ਅਸੀਂ ਲੋਕ ਕਹਿੰਦੇ ਹਾਂ ਘੋੜਾ ਘਾਸ ਲੈ ਘੋੜਾ ਘਾਸ ਇੱਥੇ ਆਈ ਹੈ ਕਿ ਨਹੀਂ ਆਈ ਪਤਾ ਨਹੀਂ ਹੋਰ ਤਾਂ ਕਾਫੀ ਜਗ੍ਹਾ ਤੇ ਹੈਗੀ ਹੈ ਉਹ ਘੋੜਾ ਘਾਸ ਜਿਹੜੀ ਖਿਲਰ ਦੀ ਜਾਂਦੀ ਹੈ ਅੱਗੇ ਅੱਗੇ ਵੱਧਦੀ ਵੱਧਦੀ ਜਾਂਦੀ ਹੁੰਦੀ ਹੈ ਇਹ 3-4 ਇੰਚ ਦੀ ਹੋਏਗੀ ਉਸ ਟਾਈਮ ਉਹਦੇ 'ਚ ਗੱਡਾਂ ਬਣਾ ਸ਼ੁਰੂ ਹੋ ਜਾਣ ਜਿਸ ਤਰ੍ਹਾਂ ਗੰਨੇ ਦੇ ਵਿੱਚ ਆਉਂਦੀਆਂ ਨੇ ਕਮਾਨ ਦੇ ਵਿੱਚ ਇਸ ਤਰ੍ਹਾਂ ਹੀ ਹੈ ਉਹ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਯਾਰ ਤੈਨੂੰ ਕੀ ਦੱਸਾਂ ਜੇ ਉਹ ਮੈਂ ਬਗੈਰ ਸਪਰੇਅ ਤੋਂ ਖਤਮ ਕਰਦਾ ਉਹ ਕਿਸ ਤਰ੍ਹਾਂ ਘੋੜਾ ਕਾ ਹਾਂ ਵਿੱਚ 2-3 ਬੱਕਰੀਆਂ ਛੱਡਦੇ ਵਿੱਚ ਸਾਰੀ ਫਸਲ ਲੈ ਤੇਰੇ ਵਰਗੇ ਸੂਰ ਨੂੰ ਨਾ ਛੱਡਦੀ ਇੱਕ ਵਾਰੀ ਛੱਡਿਆ ਸੀ ਉਸ ਤੋਂ ਬਾਅਦ ਤੂੰ ਹੋਇਆ ਸੀ ਇਹ ਗਾਮਿਆ ਪਾਕਿਸਤਾਨ ਦੇ ਤਫਾਦਲ ਨੇ ਪਹਿਲੀ ਦਫਾ ਮੁਤਰਫ ਕਰਵਾਇਆ ਯਾਨੀ ਪਹਿਲੀ ਦਫਾ ਭੇਜੀਏ ਹਾਂ ਔਰ ਗਰੰਟੀ ਸ਼ੁਦਾ 100% ਗਰੰਟੀ ਇਹਦੀ ਹੈ ਕਿ ਇਹਦੇ ਨਾਲ ਘੋੜਾ ਗਾਸ ਖਤਮ ਹੋਏਗੀ ਇਸ ਨਾਲ ਘੋੜਾ ਗਾਇ ਖਤਮ ਹੋ ਜਾਏਗਾ ਅੱਛਾ ਜੀ ਸਵਾਂਕੀ ਹੋ ਗਈ ਡਿੱਡਾ ਹੋ ਗਈ ਇਹਨਾਂ ਦੀ ਖਾਤਮਾ ਕਰੇਗੀ ਇਹ ਹੋਰ ਵੀ ਜੜੀ ਬੂਟੀਆਂ ਦਾ ਖਾਤਮਾ ਕਰਦੀ ਆਹੋ ਵੈਰੀ ਗੁੱਡ ਇਹ ਤਾਂ ਸਾਡੇ ਡਬਲ ਹੱਲ ਹੋ ਗਏ ਆਹੋ ਵੈਰੀ ਗੁੱਡ ਜੋਰੀ ਇਹ ਜਿਹੜੀ ਘੋੜਾ ਗਾਸ ਆ ਚੁੱਕੀ ਹੈ ਉਹਨੂੰ ਵੀ ਖਤਮ ਕਰੇਗੀ ਜਿਹੜੀ ਆਉਣ ਵਾਲੀ ਹੈ ਉਹਨੂੰ ਤਾਂ ਜੜੋ ਹੀ ਖਾਤਮਾ ਕਰ ਦੇਣੀ ਉਹਨੂੰ ਆਉਣ ਨਹੀਂ ਦੇਣਾ ਇਹ ਘੱਟ ਤੋਂ ਘੱਟ ਵੀ 3 ਤੋਂ 4 ਇੰਚ ਰੱਖਣੇ 4 ਫੁੱਟ ਤੱਕ ਉਹਨੂੰ ਘੋੜਾ ਗਾਸ ਨੂੰ ਖਤਮ ਕਰਦੀ ਗਰੰਟੀ ਸ਼ੁਦਾ 4 ਇੰਚ ਤੋਂ ਰੱਖ ਕੇ 4 ਫੁੱਟ ਤੱਕ 4 ਫੁੱਟ ਤੱਕ ਮਸ਼ਹੂਰ ਲੈਣਾ ਹੈ ਕਿ ਇਹਨੂੰ ਦੇ ਦੇ ਭਾਈ ਮੈਨੂੰ ਪਤਾ ਇਹ ਇਹਨਾਂ ਦਾ ਸਾਨੂੰ ਪਤਾ ਇਹਨਾਂ ਤੋਂ ਸਮਝਦਾਰ ਅੱਲਾ ਦਾ ਸ਼ੁਕਰ ਤਜਰਬਾ ਆਹੋ ਟੈਨਸ਼ਨ ਨਹੀਂ ਲੈਣੀ ਇਹਦੀ ਮਿਕਦਾਰ ਕੀ ਹੈ ਜੀ ਫੀ ਏਕੜ ਦੀ ਗਮੇ ਇਹਦੀ ਜਿਹੜੀ ਮਿਕਦਾਰ ਹੈਗੀ ਨਾ 600 ਮਿਲੀਲੀਟਰ ਫੀ ਏਕੜ ਦੀ ਹੈਗੀ ਕਿੰਨੀ 600 ਕਿਲੋਮੀਟਰ 600 किलोमीटर फी एकड़ की मिकदार है 600 मिलीलीटर फी एकड़ की मिकदार इस तरह वाज वाज और एक किलो करनी चाहिए ਇਹ ਕੰਮ ਆ ਉਸ ਟਾਈਮ ਕਰਨੀ ਚਾਹੀਦੀ ਹੈ ਜਦੋਂ ਆਪਣੀ ਫਸਲ 2 ਤੋਂ 3 ਹਫ਼ਤੇ ਦੀ ਹੋ ਜਾਵੇ ਨਾ ਹਾਂਜੀ ਇਹ ਤਾਂ ਤੁਸੀਂ ਇਸਤੇਮਾਲ ਕਰਦੇ ਹੋ ਯਾਨੀ 18 ਤੋਂ 20 ਦਿਨਾਂ ਦੀ ਸਾਡੀ ਜਦੋਂ ਫਸਲ ਹੋ ਜਾਵੇ ਉਸ ਟਾਈਮ ਤਮਾਮ ਜੜੀ ਬੂਟੀਆਂ ਉਹਦੇ ਵਿੱਚ ਮੁੰਤਕਿਲ ਹੋ ਜਾਂਦੀ ਨੇ ਆਹ ਆਉਂਦੀਆਂ ਨੇ ਇਹ ਉਹਨੂੰ ਉਸ ਟਾਈਮ ਖਤਮ ਕਰੇਗੀ ਹਾਂਜੀ ਵੈਰੀ ਗੁੱਡ ਇੱਕ ਹੋਰ ਟੈਨਸ਼ਨ ਹੈ ਯਾਰ ਉਹ ਕੀ ਕੀ ਦੱਸਾਂ ਯਾਰ ਕੀ ਉਹ ਕੀ ਹੋਇਆ ਕੀੜਾ ਕੀੜਾ ਕਢਾਉਣਾ ਕਿਉਂ ਨਹੀਂ ਲੱਕੜਾ ਕਢਾਉਂਦਾ ਕਿਉਂ ਮੈਂ ਕਢਾ ਲਵਾਂ ਕੀੜਾ ਤੂੰ ਪਵਾ ਲਵੇ ਮੈਂ ਕਿਹਾ ਮੂੰਹ 'ਚ ਪਾਉਣਾ ਯਾਰ ਜ਼ੋਰ ਦੈਨ ਅੱਛਾ ਕੀੜੇ ਤਾਂ ਯਾਰ ਇਹ ਕੀੜੇ ਸੁੰਡੀ ਦਾ ਸਾਡੀ ਫਸਲ ਦੇ ਵਿੱਚ ਹਮਲਾ ਹੋ ਜਾਂਦਾ ਅਕਸਰ ਜੀਤ ਦਾ ਵੀ ਹਮਲਾ ਹੋ ਜਾਂਦਾ ਉਹਦੇ ਮੁੰਜਰ ਵੀ ਸਫੈਦ ਹੋ ਜਾਂਦੇ ਨੇ ਇਸ ਬਾਰੇ ਕੋਈ ਹੱਲ ਹੈ ਗਮੈ ਇਹਦੇ ਵਾਸਤੇ ਬਿਹਤਰੀਨ ਹੱਲ ਹੈਗਾ ਤਫਰ ਵਾਲੇ ਕੋਲ ਉਹ ਕਿਹੜਾ ਜਿਹਦਾ ਨਾਮ ਹੈਗਾ ਫਿਊਜ਼ਨ ਫਿਊਜ਼ਨ ਹਾਂ ਇਹ ਕੀ ਹੈ ਫਿਊਜ਼ਨ ਕੀ ਹੈ ਜੀ ਇਹ ਗਾਮਿਆ ਫਿਊਜ਼ਨ ਦਾਣੇਦਾਰ ਜ਼ਹਿਰ ਹੈਗੀ ਜ਼ਹਿਰ ਇਹ ਦਾਣੇਦਾਰ ਜ਼ਹਿਰ ਹੈ ਇਹ ਇਸ ਤਰ੍ਹਾਂ ਦੀ ਥੈਲੀ ਹੋਗੀ 7 ਕਿਲੋ ਦੀ ਥੈਲੀ ਹੈ ਦਾਣੇਦਾਰ ਫਾਇਦਾ ਕੀ ਹੈ ਚੌਧਰੀ ਇਹ ਦੱਸ ਸਾਨੂੰ ਹੈ ਫਾਇਦਾ ਕੀ ਹੈ ਦਾ ਫਾਇਦਾ ਕੀ ਹੈ ਤੈਨ ਮੈਂ ਦੱਸ ਰਿਹਾ ਇਹਦੇ ਤੁਸੀਂ ਦੋ ਜ਼ਹਿਰੇ ਪਾਸੇ ਕਰਨਿਆ ਨੇ ਕਿਦੋ ਕਿਦੋ ਇਹਦੇ ਜਿਹੜੀ ਪਹਿਲੀ ਜ਼ਹਿਰੇ ਪਾਸੇ ਹੈ ਨਾ ਤੁਹਾਡੀ ਫਸਲ ਦੀ ਉਮਰ 30 ਤੋਂ 35 ਦਿਨ ਦੀ ਹੋ ਜਾਵੇ ਨਾ ਤੁਸੀਂ ਪਹਿਲੀ ਜ਼ਹਿਰੇ ਪਾਸੇ ਕਰ ਦਿਓ ਜਦੋਂ ਆਪਣੀ ਫਸਲ 55 ਤੋਂ 60 ਦਿਨ ਦੀ ਹੋ ਜਾਵੇ ਨਾ ਤੁਸੀਂ ਦੂਸਰੀ ਜ਼ਹਿਰੇ ਪਾਸੇ ਕਰ ਦਿਓ ਦੂਸਰੀ ਵੀ ਕਰ ਦਈਏ ਆਹੋ ਇਹ ਜਦੋਂ ਇੱਕ ਕਰ ਲਈ ਅਸੀਂ ਜ਼ਹਿਰੇ ਪਾਸੇ ਦੂਸਰੀ ਅਸੀਂ ਕਿਉਂ ਕਰਨੀ ਸਾਡਾ ਖਰਚ ਵਧਾਉਣਾ ਐਵੇਂ ਖਰਚੇ ਵਧਾਉਣਾ ਆ ਤੇ ਹੋਰ ਕੀ ਕਰਾਂ ਖਰਚੇ ਦੀ ਗੱਲ ਨਹੀਂ ਗਾਮਿਆ ਇਹ ਜੇ ਤੋ ਆਪਣੀ ਫਸਲ 10 ਤੋਂ 20 ਦਿਨ ਦੀ ਹੋ ਜਾਵੇ ਨਾ ਇਹਦੇ ਚ ਸੁੰਡੀ ਦਾ ਹਮਲਾ ਸ਼ੁਰੂ ਹੋ ਜਾਂਦਾ ਸੁੰਡੀ ਆ ਜਾਂਦੀ ਸਾਨੂੰ ਪਤਾ ਨਹੀਂ ਲੱਗਦਾ ਹਾਂਜੀ ਤੇ ਅੱਲਾ ਦੀ ਕੁਦਰਤ ਨਾਲ ਜਦੋਂ ਆਪਣੀ ਫਸਲ 30 ਤੋਂ 40 ਦਿਨ ਦੀ ਹੋ ਜਾਵੇ ਨਾ ਇਹਦੇ ਚ ਮੁੰਜਰ ਬਣਨਾ ਸ਼ੁਰੂ ਹੋ ਜਾਂਦੇ ਨੇ ਹੋ ਜਾਂਦੇ ਨੇ ਜੇ ਅੰਦਰੋਂ ਮੁੰਜਰ ਨੂੰ ਸੁੰਡੀ ਕੱਟ ਲਵੇ ਤਾਂ ਆਪਣੇ ਮੁੰਜਰ ਸਫੈਦ ਹੀ ਨਿਕਲ ਕੇ ਨਾ ਇਸ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਦਾਰੇ ਪਾਸੇ ਤੁਸੀਂ ਦਾਰੇ ਪਾਸੇ ਜ਼ਰੂਰੀ ਹੈ ਹਾਂਜੀ ਕਰਦੀ ਹੈ ਕੰਮ ਇਹ ਤੂੰ ਪੈਸੇ ਨੂੰ ਨਾ ਵੇਖ ਨਾ ਨਹੀਂ ਮੈਂ ਕਿਦੋਂ ਵੇਖਣੇ ਪੈਸੇ ਦੀ ਟੈਨਸ਼ਨ ਹੀ ਨਹੀਂ ਹੈਗੀ ਕਿਉਂ ਕਿਉਂ ਹੈ ਹੀ ਨਹੀਂ ਤੇ ਟੈਨਸ਼ਨ ਕਰ ਉਹਦਾ ਉਹਨੂੰ ਟੈਨਸ਼ਨ ਹੋ ਗਈ ਕਿੱਥੇ ਲਾਉਣੇ ਯਾਰ ਕਿਹੜੀ ਜਗ੍ਹਾ ਦੇਣੇ ਆ ਕੀ ਹੈ ਇਹ ਵੀ ਤਾਂ ਸਾਨੂੰ ਟੈਨਸ਼ਨ ਨਹੀਂ ਬਣੀ ਅੱਲਾ ਦਾ ਸ਼ੁਕਰ ਹੈ ਅੱਛਾ ਪੈਸੇ ਬੜੇ ਨੇ ਅੱਛਾ ਇਹਨੇ ਨੇ ਯਾਦ ਹੀ ਨਹੀਂ ਕਿਹੜੇ ਕਿਹੜੇ ਬੈਂਕ ਦੇ ਉਹ ਕਿੱਥੇ ਬੈਂਕ ਹੀ ਹੈ ਜੀ ਭੁੱਲ ਗਏ ਨੇ ਤੁਹਾਨੂੰ ਬੈਂਕ ਤਾਂ ਨਹੀਂ ਭੁੱਲ ਗਿਆ ਸੱਚ ਹਾਂ ਤੁਹਾਨੂੰ ਭੁੱਲ ਗਏ ਉਹ ਖਾ ਕੇ ਚੱਲ ਛੱਡ ਦੇ ਅੱਛਾ ਜੋਰੀ ਇਹ ਜਿਹੜੀ ਫਿਊਜ਼ਨ ਹੈ ਤੁਸੀਂ ਦੱਸੀ ਹੈ ਇਹਦੀ ਦੋ ਜ਼ਹਿਰੇ ਪਾਸੀ ਕਰਨੀ ਹੈ 7 ਕਿਲੋ ਦੀ ਥੇਲੀ ਹੈ 20 ਏਕੜ ਦੇ ਵਿੱਚ ਦੋ ਥੇਲੀਆਂ ਇਸਤੇਮਾਲ ਕਰਨੀਆਂ ਨੇ ਇਹ ਫਿਊਜ਼ਨ ਦਾ ਪਰਹੇਜ਼ ਕੀ ਹੈ ਜੀ ਪਰਹੇਜ਼ ਇਹ ਹੈ ਜਦੋਂ ਤੂੰ ਰੋਟੀ ਖਾਵੇਂ ਇਹਦੇ ਕੋਲੋਂ ਪਰੇ ਹੋ ਕੇ ਖਾਵੇਂ ਪਰ
ਆਖਰੀ ਟੈਨਸ਼ਨ ਆਖਰੀ ਪਰੇਸ਼ਾਨੀ ਹੈ ਓਕੇ ਜੇ ਇੰਦਾ ਹੱਲ ਹੈ ਤੇ ਫੇਰ ਅਸਾਂ ਤਾਫਸ ਇਸਤੇਮਾਲ ਕਰਨੀ ਹੈ ਓ ਸਾਰੇ ਕਰਦੇ ਉਤਰ ਜਾਣਗੇ ਹਰ ਮਸਲੇ ਦਾ ਹੱਲ ਹੈਗਾ ਮਿਆ ਅੱਜ ਜਾਣ ਕੇ ਕਿਸੇ ਨੇ ਦੱਸਿਆ ਕਿ ਚੰਗੀ ਕੰਪਨੀ ਇਹ ਹੁੰਦੀ ਹੈ ਹਾਂ ਅਸਲ ਕੰਪਨੀ ਗਰੰਟੀ ਸ਼ੁਦਾ ਕੰਪਨੀ ਇਹ ਹੁੰਦੀ ਹੈ ਤਾਫਸ ਵੈਰੀ ਗੁੱਡ ਚੌਰੀ ਸਾਡੀ ਟੈਨਸ਼ਨ ਦਾ ਹੱਲ ਕਰਦੀ ਇੱਕ ਟੈਨਸ਼ਨ ਹੋਰ ਹੈ ਓਕੇ ਜਦੋਂ ਵੀ ਮੈਂ ਤੁਹਾਡੀ ਫਸਲਾਂ ਜਾਂਦਾ ਤੁਹਾਡੇ ਖੇਤਾਂ ਜਾਂਦਾ ਹਾਂ ਤੁਹਾਡੀ ਜਿਹੜੀ ਮੁੰਜੀ ਦੀ ਫਸਲ ਹੈ ਮਾਸ਼ਾਅੱਲਾ ਤਾਕਤਵਰ ਹੁੰਦੀ ਹੈ ਜਿੱਦੀ ਨੇਰੀ ਤੂਫਾਨ ਆ ਜੇ ਡਿੱਗਣ ਤੋਂ ਵੀ ਬਚਦੀ ਹੈ ਦਾਣਾ ਵੀ ਮੋਟਾ ਮੋਟਾ ਆਉਂਦਾ ਹੈ ਪੈਦਾਵਾਰ ਚ ਇਜ਼ਾਫਾ ਚੁੱਕਦੇ ਹੋ ਇਹਦਾ ਕੀ ਰਾਜ਼ ਹੈ ਮੱਖਣ ਖਵਾਵੇਗੀ ਲੱਸੀ ਪਿਆਵੇਗੀ ਦੁੱਧ ਪਿਆਵੇਗੀ ਤਾਂ ਕਿ ਸਾਡਾ ਬੱਚਾ ਤਾਕਤਵਰ ਹੋਵੇ ਏਦਾਂ ਦਾ ਤੇਰੇ ਕੋ ਤੁਹਾਨੂੰ ਨਸਲ ਹੀ ਤਬਾਹ ਕਰਵਾ ਗਾਮਿਆ ਇੱਕ ਆਪਣਾ ਦਵਾਈ ਹੈਗੀ ਥੱਫਾ ਵਾਲੇ ਕੋਲ ਬਣੀ ਬਣੀ ਖੁਰਾਕ ਕਿਹੜੀ ਜਿਹਦਾ ਨਾਂ ਹੈਗਾ ਗ੍ਰਾਂਟ ਉਹ ਜਾ ਇੱਥੇ ਹਕੂਮਤ ਨਹੀਂ ਗ੍ਰਾਂਟ ਦੇਣੀ ਤੂੰ ਕਿਧਰ ਚੱਕ ਲੈ ਗ੍ਰਾਂਟ ਉਹ ਤਾਂ ਤੈਨੂੰ ਮਿਲਨੇ ਵੀ ਨਹੀਂ ਫਿਰ ਹਕੂਮਤ ਲੈ ਜਾ ਦੋ ਵਾਰੀ ਕਰੇ ਭੇਜ ਕੇ ਮੈਨੂੰ ਕਹਿ ਦੋ ਅੱਛਾ ਜੀ ਇਹ ਗਾ ਮੈਂ ਇਹਨੂੰ ਛੱਡ ਆ ਇਹ ਹਕੂਮਤ ਵਾਲੀ ਗ੍ਰਾਂਟ ਨਹੀਂ ਹੈਗੀ ਹਾਂ ਇਹ ਤਾਫਸ ਵਾਲੀ ਸਪਰੇਅ ਦਾ ਨਾਂ ਹੈਗਾ ਗ੍ਰਾਂਟ ਅੱਛਾ ਤਾਫਸ ਵਾਲੀ ਦੀ ਸਪਰੇਅ ਹੈ ਗ੍ਰਾਂਟ ਉਹਦਾ ਨਾਂ ਹੈ ਇਹ ਸਾਡੀ ਫਸਲ ਨੂੰ ਤਾਕਤਵਰ ਕਰੇਗੀ ਸਿਹਤਮੰਦ ਕਰੇਗੀ ਇਹਦਾ ਜਿਹੜਾ ਦਾਣਾ ਹੈ ਨਾ ਮੋਟਾ ਤੇ ਵਜ਼ਨਦਾਰ ਹੋਏਗਾ ਤੂੰ ਮੋਟਾ ਵੀ ਹੋਊਗਾ ਵੱਡਾ ਵੀ ਹੋਏਗਾ ਫਿਰ ਤੂੰ ਟਰੱਕਾਂ ਦੇ ਟਰੱਕ ਬਾਹਰ ਭੇਜੇਗਾ ਇਨਸ਼ਾਅੱਲਾ ਇਨਸ਼ਾਅੱਲਾ ਉਦਾਂ ਵੀ ਮੈਂ ਟਰੱਕਾਂ ਦੇ ਟਰੱਕ ਹੀ ਕੱਢਦਾ ਹਾਂ ਕਿਉਂ ਕਿਸ ਤਰ੍ਹਾਂ ਉਹ ਮਿਲ ਦੇ ਅੱਗੇ ਖੜਨ ਮੈਂ ਕਿਹਾ ਭਿਓ ਭਈ ਭਿਓ ਜਿਸ ਭਾਈ ਨੂੰ ਇਨਾਮ ਚਾਹੀਦਾ ਉਹ ਦਿਮਾਗ ਚ ਔਰ ਦੇਣ ਚ ਰੱਖ ਲਵੇ ਇਸ ਤਰ੍ਹਾਂ ਹੀ ਹੈ ਇਸ ਤਰ੍ਹਾਂ ਹੀ
ਅਸੀਂ ਫੇਰ ਰਿਪੀਟ ਕਰਨ ਲਿਆ ਪਹਿਲੀ ਦੱਸੀਏ ਤੁਸੀਂ ਤਹਾਫ਼ੁਜ਼ ਦੀ ਰਾਇਜ਼ਾਬਾਮ ਪਲਸ ਜਿਹੜੀ ਨੁਕੀਲੇ ਪੱਤੇ ਔਰ ਚੌੜੇ ਪੱਤੇ ਨੂੰ ਖਾਤਮਾ ਕਰੇਗੀ ਹਾਂਜੀ ਜ਼ਬਰਦਸਤ ਇਹ ਹੀ ਹੈ ਇਹਦੀ ਮਿਕਦਾਰ ਤੁਸੀਂ ਦੱਸੀ ਹੈ 100 ਗ੍ਰਾਮ ਫੀ ਏਕੜ ਦੀ ਮਿਕਦਾਰ ਹੈ 15 ਤੋਂ 20 ਦਿਨਾਂ ਦੇ ਦਰਮਿਆਨ ਚ ਕਰਨੀ ਹੈ ਹਾਂ ਨਹੀਂ ਹੈ ਵੈਰੀ ਗੁੱਡ ਇੱਕ ਹੋਰ ਤੁਸੀਂ ਦੱਸੀ ਹੈ ਜਿਹੜੀ 3 ਤੋਂ 4 ਸਾਲ ਹੋ ਗਏ ਨੇ ਸਾਡੀ ਜ਼ਮੀਨਾਂ ਦੇ ਵਿੱਚ ਖੇਤਾਂ ਦੇ ਵਿੱਚ ਜੜੀ ਬੂਟੀ ਆਈ ਹੈ ਜਿਹਨੂੰ ਅਸੀਂ ਲੋਕ ਕਹਿੰਦੇ ਹਾਂ ਘੋੜਾ ਘਾਟ ਉਹ ਕਿਸੇ ਵੀ ਕੰਪਨੀ ਦੀ ਸਪਰੇਅ ਮਾਰ ਲਓ ਉਹ ਖਤਮ ਹੋਣ ਦਾ ਨਾ ਹੀ ਨਹੀਂ ਲਿਆ ਰਹੀ ਬਹਰਲ ਇਹਦੇ ਬਾਰੇ ਤਾਪਸ ਵਾਲਿਆਂ ਨੇ ਉਹਦਾ ਹੱਲ ਲੱਭ ਲਿਆ ਉਹਦਾ ਨਿਚੋੜ ਲੱਭ ਲਿਆ ਜੋ ਇਸ ਦਵਾਈ ਦੇ ਨਾਲ ਮਰੇਗੀ ਉਹ ਗਰੰਟੀ ਸ਼ੁਦਾ ਉਹਦੇ ਨਾਲ ਖਤਮ ਹੋਏਗੀ ਘੋੜਾ ਘਾਟ ਤਾਪਸ ਵਾਲਿਆਂ ਨੂੰ ਤੁਸੀਂ ਦੱਸੀਏ ਰਾਈਸ ਅਪ ਦਾਣੇਦਾਰ ਜ਼ਹਿਰ ਹੈ 7 ਕਿਲੋ ਦੀ ਥੈਲੀ ਹੈ 20 ਏਕੜ ਦੇ ਵਿੱਚ 2 ਥੈਲੀਆਂ ਇਸਤੇਮਾਲ ਕਰਨਾ ਜ਼ਰੂਰੀ ਹੈ ਹਾਂਜੀ ਇਸ ਤਰ੍ਹਾਂ ਹੀ ਹੈ ਜਿਹੜੀ ਪਹਿਲੀ ਜ਼ਹਿਰੇ ਪਾਸੀ ਕਰਨੀ ਹੈ ਉਹ 30 ਤੋਂ 35 ਦਿਨਾਂ ਦੇ ਦਰਮਿਆਨ ਦੂਸਰੀ ਜਿਹੜੀ ਕਰਨੀ ਹੈ 55 ਤੋਂ 60 ਦਿਨਾਂ ਦੇ ਦਰਮਿਆਨ ਵੈਰੀ ਗੁੱਡ ਇਸ ਤਰ੍ਹਾਂ ਹੀ ਹੈ ਇਹਦਾ ਪਰਹੇਜ਼ ਕੀ ਹੈ ਜਦੋਂ ਜ਼ਹਿਰੇ ਪਾਸੀ ਕਰ ਲਈਏ 2 ਤੋਂ 3 ਦਿਨ ਉਸੇ ਜ਼ਮੀਨ 'ਚ ਪਾਣੀ ਖੜਾ ਹੋਣਾ ਜ਼ਰੂਰੀ ਹੈ ਦੂਸਰਾ ਪਰਹੇਜ਼ ਦਾ ਕੀ ਹੈ ਕਿ ਇਸ ਜ਼ਮੀਨ ਦਾ ਪਾਣੀ ਅਗਲੀ ਜ਼ਮੀਨ 'ਚ ਨਹੀਂ ਛੱਡਣਾ ਚਾਹੀਦਾ ਇਹ ਪਰਹੇਜ਼ ਤੁਸੀਂ ਦੱਸਿਆ ਇਸ ਤਰ੍ਹਾਂ ਹੀ ਹੈ ਹੋਰ ਇੱਕ ਟੈਨਸ਼ਨ ਜਿਹੜੀ ਦੱਸੀਏ ਤੁਸੀਂ ਤਾਪਸ ਵਾਲਿਆਂ ਦੀ ਜਿਹੜੀ ਇਹ ਲੈਕਸ ਹੈ ਉਹ ਟੈਨਸ਼ਨ ਨਹੀਂ ਹੈ ਦਵਾਈ ਦੱਸੀ ਚਵੜਾ ਉਹ ਜੋ ਇਹਨਾਂ ਵਾਸਤੇ ਬਿਮਾਰੀਆਂ ਦੀ ਟੈਨਸ਼ਨ ਹੈ ਅੱਛਾ ਮੈਨੂੰ ਪਤਾ ਨਹੀਂ ਟੈਨਸ਼ਨ ਦੱਸ ਆਹ ਬਿਮਾਰੀਆਂ ਨਸ ਜਾਣਗੀਆਂ ਉਹਦੇ ਕੋਲੋਂ ਉਹਦੇ ਨਾਲ ਤੁਸੀਂ ਦੱਸਿਆ ਪੂਰਾ ਨਸਿਆ ਨਹੀਂ ਹੈ ਤਾਪਸ ਦੀ ਇਹ ਲੈਕਸ ਜਿਹੜੀ ਬੱਕਾ ਬਲਾ ਸ਼ੀਟ ਬਲਾਈਟ ਬ੍ਰਾਊਨ ਸਪਾਟ ਇਹਨਾਂ ਬਿਮਾਰੀਆਂ ਨੂੰ ਕੰਟਰੋਲ ਕਰਦੀ ਹੈ ਇਸ ਤਰ੍ਹਾਂ ਹੀ ਹੈ ਇਹਨਾਂ ਬਿਮਾਰੀਆਂ ਦਾ ਹੱਲ ਹੈ ਇਹ ਲੈਕਸ ਹੋਰ ਤੁਸੀਂ ਦੱਸੀਏ ਜਿਹੜੀ ਸਾਡੀ ਫਸਲ ਤਾਕਤਵਰ ਰਹੇਗੀ ਔਰ ਮੋਟੀ ਰਹੇਗੀ ਔਰ ਦਾਣਾ ਵੀ ਮੋਟਾ ਹੋਏਗਾ ਪੈਦਾਵਾਰ ਚ ਇਜ਼ਾਫਾ ਹੋਏਗਾ ਉਹਦਾ ਨਾਮ ਤੁਸੀਂ ਦੱਸਿਆ ਤਾਪਸ ਦੀ ਗ੍ਰਾਂਟ ਜ਼ਿੰਮੇਦਾਰ ਹੈ ਕਿ ਖੁਸਰੇ ਦਾ ਮੁੰਡਾ ਅੱਛਾ ਕਾਵੇ ਮੈਨੂੰ ਇਹ ਦੱਸ ਹਾਂ ਇਹ ਜਿਹੜਾ ਤੇਰੇ ਦਵਾਈਆਂ ਮੈਂ ਤੈਨੂੰ ਦੱਸਿਆ ਨੇ ਆਹੋ ਇਹ ਸਾਰੇ ਤੈਨੂੰ ਯਾਦ ਤਾਂ ਹੋ ਗਿਆ ਨੇ ਹੋ ਗਿਆ ਮੈਨੂੰ ਇਹ ਦੱਸ ਇਹ ਤੈਨੂੰ ਪਤਾ ਹੈ ਸਾਰੇ ਤੇ ਮਿਲਣ ਕਿ ਕਿੱਥੋਂ ਆਹੋ ਟੈਰਾਂ ਵਾਲੀ ਦੁਕਾਨ ਉਹ ਨਹੀਂ ਚਵੜਾ ਜਿੱਥੇ ਉਹਨਾਂ ਨੇ ਰੱਖੀਆਂ ਉੱਥੋਂ ਮਿਲਣਗੀਆਂ ਓਏ ਨਹੀਂ ਓਏ ਤੈਨੂੰ ਵੀ ਨਹੀਂ ਪਤਾ ਇਹ ਤਾਪਸ ਦੇ ਸੈਂਟਰ ਤੋਂ ਮਿਲਿਆ ਨੇ ਅੱਛਾ ਕਿੱਥੇ ਆ ਉਹ ਕਿੱਥੇ ਆ ਇਹ ਬਾਈ ਨੂੰ ਪਤਾ ਹੋਏਗਾ ਸ਼ਹਿਰ 'ਚ ਹੈ ਇਹੋ ਜਿਹੀ ਦੁਕਾਨ ਹੋਏਗੀ ਜਨਾਬ ਆ ਪੀਲੇ ਰੰਗ ਦੀ ਆਹੋ ਉੱਤੇ ਹਰੇ ਰੰਗ ਨਾਲ ਲਿਖਿਆ ਹੋਏਗਾ ਤਾਪਸ ਓਏ ਉੱਥੇ ਤਾਂ ਕੋਈ ਬੈਠਾ ਹੀ ਨਹੀਂਗਾ ਉਹ ਤੁਹਾਡੇ ਘਰ ਗਿਆ ਰਸ਼ ਲੱਗਿਆ ਓਏ ਪੋਸਟਰ ਹੈ ਅੱਛਾ ਪੋਸਟਰ ਉਹ ਤੂੰ ਗਰਾਮੇ ਜਾ ਕੇ ਦੁਕਾਨ ਦੇ ਉੱਤੇ ਸਪਰੇਵਾ ਲਿਆ ਖਾਦਾ ਲਿਆ ਜਾ ਕੇ ਜ਼ਮੀਨ ਤੇ ਪਾ ਦੇ ਵੈਰੀ ਗੁੱਡ ਛੋਟੀਆਂ ਫਸਲਾਂ ਦਾ ਗੰਦ ਵੀ ਖਤਮ ਮਿਹਰਬਾਨੀ ਇੱਕ ਗਲਾਸੀ ਘਰੇ ਜਾ ਕੇ ਪਿਓ ਨੂੰ ਬੁਲਾ ਦੇ ਛੋਟੀਆਂ ਨਸਲਾਂ ਦਾ ਵੀ ਗੰਦ ਮੈਨੂੰ ਪਤਾ ਅਸੀਂ ਤੁਹਾਡੇ ਕੋਲੋਂ ਕਿਹੜਾ ਕੁਝ ਮੰਗਣ ਆਉਂਦੇ ਉਹ ਨਹੀਂ ਮੈਂ ਤਾਂ ਮੰਗਦਾ ਚਲੋ ਮੈਂ ਵੀ ਮੰਗ ਲੂੰ ਅੱਛਾ ਜੀ ਹੁਣ ਇਹ ਤੁਹਾਨੂੰ ਡਰਾਮਾ ਕਿਵੇਂ ਲੱਗਿਆ ਤੁਹਾਡੀਆਂ ਤਾੜੀਆਂ ਕਿਵੇਂ ਲੱਗੀਆਂ ਮੈਨੂੰ ਮਜ਼ੀਦ ਤੁਸੀਂ ਮਸ਼ਵਰੇ ਲੈਣੇ ਸਾਡੀ ਕੰਪਨੀ ਦਾ ਨੁਮਾਇੰਦੇ ਸਾਡੇ ਦਰਮਿਆਨ ਮੌਜੂਦ ਆ ਔਰ ਜਨਾਬ ਮੁਹੰਮਦ ਇਬਰਾਰ ਸਾਹਿਬ ਮੈਂ ਉਹਨਾਂ ਨੂੰ ਦਾਵਤ ਦਵਾਂਗਾ ਆਨ ਸਟੇਜ ਤੋਂ ਉਹਨਾਂ ਵਾਸਤੇ ਤਾੜੀਆਂ ਮਾਰ ਦਿਓ ਐਸ ਤੋਂ ਬੈਠੋ ਆਜ ਜੀ ਇਹਨਾਂ ਨੂੰ ਜਾਣਦੇ ਹੋ ਹਾਲਾਂਕਿ ਤੁਹਾਨੂੰ ਅੱਲਾ ਨਾ ਕਰੇ ਕੋਈ ਵੀ ਟੈਨਸ਼ਨ ਹੋਵੇ ਕੋਈ ਵੀ ਪਰੇਸ਼ਾਨੀ ਹੋਵੇ ਅੱਛਾ ਕਿਸ਼ਮਤ ਅਬਾਸ ਸਾਹਿਬ ਉਹ ਵੀ ਸਾਡੇ ਦਰਮਿਆਨ ਮੌਜੂਦ ਆ ਉਹਨਾਂ ਵਾਸਤੇ ਵੀ ਤਾੜੀਆਂ ਮਾਰ ਦਿਓ ਤੇ ਸਾਡੀ ਕੰਪਨੀ ਦੇ ਫ੍ਰੈਂਚਾਈਜ਼ੀ ਸਾਹਿਬ ਵੀ ਮੌਜੂਦ ਆ ਉਹਨਾਂ ਨੂੰ ਗੁਜ਼ਾਰਿਸ਼ ਆ ਜੋ ਆਖਰੀ ਸ਼ੋਅ ਇੱਥੇ ਆ ਕੇ ਤੁਸੀਂ ਦੁਕਾਨ ਦਾ ਹੀ ਦੱਸ ਦਿਓ ਸਾਹਿਬ ਜੀ ਤੁਸੀਂ ਕਿਹੜਾ ਸਾਡੇ ਨਾਲ ਡਰਾਮਾ ਕਰਨਾ ਤੁਹਾਨੂੰ ਕੋਈ ਵੀ ਮਸ਼ਰਾ ਚਾਹੀਦਾ ਹੋਵੇ ਕਿਸੇ ਵੀ ਫਸਲ ਦੇ ਹਵਾਲੇ ਨਾਲ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ ਵੈਸੇ ਇਹ ਭਾਜੀ ਨੂੰ ਤੁਹਾਡੇ ਕੋਲ ਨੰਬਰ ਵੀ ਆ ਇਹਨਾਂ ਦਾ ਜਿਸ ਟਾਈਮ ਤੁਸੀਂ ਯਾਦ ਕਰੋਗੇ ਮਸ਼ਰਾ ਲੈਣ ਵਾਸਤੇ ਇਹਨਾਂ ਕੋਲ ਲੈ ਸਕਦੇ ਇਸ ਤਰ੍ਹਾਂ ਹੀ ਹੈ Audio input. Bluetooth mode.
ਲਿਜਾਣਾ ਸੀ ਉਹਨੇ ਪਿਛਲੇ ਪੈਸੇ ਰਹਿੰਦੇ। ਹੈਲੋ ਜੀ, ਅੱਛਾ ਜੀ ਹੁਣ ਤੁਹਾਡੇ ਕੋਲ ਪੁੱਛਣਗੇ ਸਵਾਲ। ਮਸ਼ੀਨ ਤੋਂ ਇੱਧਰ ਹੋ ਜਾ ਕੇ ਵਿੱਚ ਜਦੋਂ ਆ ਗਿਆ ਉਦੋਂ ਹਟੇਗਾ, ਮੁੜ ਕੇ ਤੇਰੀਆਂ ਤਸਵੀਰਾਂ ਖਿੱਚਣੀਆਂ ਪੈਣੀਆਂ ਇੱਥੇ ਖੜਾ ਸੀ। ਅੱਛਾ ਜੀ ਹੁਣ ਤੁਹਾਡੇ ਕੋਲ ਪੁੱਛਣਗੇ ਸਵਾਲ, ਤੇ ਜਿਹੜੇ ਦੋਸਤ ਨੂੰ ਸਵਾਲ ਦਾ ਜਵਾਬ ਆਉਂਦਾ ਹੋਵੇ ਹੱਥ ਖੜਾ ਕਰਨਾ, ਬੋਲਣਾ ਨਹੀਂ ਤੇ ਅਸੀਂ ਖੁਦ ਬੁਲਵਾਵਾਂਗੇ। ਅੱਜ ਦਾ ਪਹਿਲਾ ਸਵਾਲ ਇਹ ਹੈ ਕਿ ਜ਼ਮੀਨ ਦੇ ਵਿੱਚ ਜਿਹੜੀਆਂ ਜੜੀ ਬੂਟੀਆਂ, ਜਿਹੜੀਆਂ ਨੁਕੀਲੇ ਪੱਤੇ ਵਾਲੀਆਂ, ਚੋੜੇ ਪੱਤੇ ਵਾਲੀਆਂ ਜੜੀ ਬੂਟੀਆਂ ਖਤਮ ਕਰਨ ਵਾਸਤੇ ਤੁਹਾਨੂੰ ਇੱਕ ਸਪਰੇਅ ਦੱਸਿਆ ਗਿਆ, ਉਹਦਾ ਕੀ ਨਾਮ ਹੱਥ ਖੜਾ ਕਰਨਾ? ਚੌਧਰੀ ਅਸ਼ਰਫ ਸਾਹਿਬ, ਤੁਸੀਂ ਕਹਿੰਦੇ ਤੇਰੀਆਂ ਇਹਦੀਆਂ ਅੱਖਾਂ ਸ਼ਾਹਰੁਖ ਖਾਨ ਨਾਲ ਮਿਲਦੀਆਂ, ਇਹਦੀ ਆਪਸ 'ਚ ਨਹੀਂ ਮਿਲਦੀਆਂ? ਫਸਲ ਜਦੋਂ ਹੋ ਜਾਏ ਤਕਰੀਬਨ ਖੁਰਕ ਨਹੀਂ ਕਰਨੀ 18-20 ਦਿਨ ਤੇ ਇਹਦਾ ਸਪਰੇਅ ਕਰਨਾ ਹੈ। ਅੱਛਾ, ਦਿਲ ਚਿੰਤਾ ਲੜੀ ਇਨਾਮ ਮਿਲੇ ਜੀ, ਨਾਰਾਜ਼ ਤਾਂ ਨਹੀਂ ਕਿਸੇ ਗੱਲੋਂ ਜੀ? ਨਾਰਾਜ਼ ਤਾਂ ਨਹੀਂ? ਨਹੀਂ ਨਹੀਂ ਕੋਈ ਨਾਰਾਜ਼ ਕਿੱਦਾਂ ਨਾ ਹੋਣਾ, ਥੋੜ੍ਹਾ ਸੀ ਇਹਨੂੰ ਰਿਸ਼ਤਾ ਦੇ ਦੇ, ਕੀ ਦੇਣਾ ਉਹੀ ਦੇਣਾ ਹੁੰਦਾ ਵਾਲ ਕਲੰਕ, ਹੋਰ ਕੀ ਦੇਣਾ? ਮੈਂ ਰਿਸ਼ਤਾ ਦੇ ਦੇਣਾ ਅਗਰ ਤੁਹਾਡਾ ਘਰ ਖੁੱਲਿਆ ਤੇ। ਆਹੋ ਘਰ ਖੁੱਲਿਆ, ਉੱਥੇ ਲਿਆ ਦੂਜਾ ਫਟਾਫਟ। ਸ਼ੀਸ਼ਾ ਤੋੜ ਲੈ, ਫਿਰ ਇੱਕ ਇਨਾਮ ਅਸੀਂ ਉਸ ਬੰਦੇ ਨੂੰ ਦੇਵਾਂਗੇ ਜਿਹੜਾ ਸਾਨੂੰ ਦੱਸੇਗਾ ਕਿ ਤਮਾਮ ਘੋੜਾ ਘਾਹ ਖਤਮ ਕਰਨ ਵਾਸਤੇ ਕਿਹੜੀ ਸਪਰੇਅ ਇਸਤੇਮਾਲ ਹੁੰਦੀ ਹੈ ਹੱਥ ਖੜਾ ਕਰਦਾ। ਹਾਥੀ ਖੜੇ ਹੈ ਨਾ, ਆਓ ਜੀ ਟੋਪੀ ਮੈਨ ਬੁਲਾਈ ਜਾਂਦਾ ਤੁਹਾਨੂੰ, ਟੋਪੀ ਮੈਨ ਬਣਾ ਪਲੇਟ ਦੇ ਦੇ, ਬਕਾਇਆ ਦਹੇਜ ਬਾਅਦ ਚ ਦਊਗਾ ਤੁਹਾਨੂੰ। ਅਸਲਾਮ ਵਾਲੇਕੁਮ, ਨਾਮ ਬਾਈ ਜਾਨ? ਔਰੰਗਜ਼ੇਬ। ਅੱਛਾ ਔਰੰਗ ਬਾਈ, ਔਰੰਗਜ਼ੇਬ ਸਾਹਿਬ ਤੁਸੀਂ ਇਹ ਦੱਸੋ ਕਿ ਘੋੜਾ ਘਾਹ ਖਤਮ ਕਿਵੇਂ ਕਰਦਾ, ਕਿਹੜੀ ਸਪਰੇਅ ਕਰਦੀ? ਜੀ ਘੋੜਾ ਘਾਹ ਖਤਮ ਕਰਨ ਵਾਸਤੇ ਰਾਈ ਸਾਹਿਬ ਦਵਾਈ ਕਰਨੀ ਚਾਹੀਦੀ, ਤੇ ਉਹ ਮੁੰਜੀ ਜਦੋਂ ਮੁੰਤਕਿਲ ਹੋ ਜਾਵੇ ਉਸ ਤੋਂ 18 ਦਿਨਾਂ ਬਾਅਦ ਸਪਰੇ ਕਰਨਾ ਚਾਹੀਦਾ। ਜ਼ੋਰਦਾਰ ਥਾਲੀ ਦੀ ਨਮਸਤੇ ਸਰ, ਆਪ ਲਾ ਫੇਰ ਉਹ ਕਿਹੜਾ ਗਰਮ ਹੈ, ਉਹ ਕੋ ਫੋਟੋ ਵੀ ਖਿੱਚਦਾ ਵੀ ਇਹਨੇ ਖਾਲੀ। ਓਕੇ ਜੀ, ਜਾਣ ਦੇ ਪਲੇਟਾਂ ਦੇਣ ਲੱਗੇ, ਪਲੇਟਾਂ ਦੇਣੇ ਤੁਸੀਂ ਕਿਹੜਾ ਲੱਤ ਚ ਪੂਣ ਭਰ ਜਾਂਦੇ ਹੋ, ਭਰੀਆਂ ਕਿੰਨੀਆਂ ਰੇਤ ਦੀਆਂ। ਅੱਛਾ ਜੀ, ਇੱਕ ਇਨਾਮ ਅਸੀਂ ਉਸ ਬੰਦੇ ਨੂੰ ਦੇਵਾਂਗੇ ਜਿਹੜਾ ਸਾਨੂੰ ਦੱਸੇਗਾ ਕਿ ਤਮਾਮ ਕੀੜੇ ਸੁੰਡੀਆਂ ਮਾਰਨ ਵਾਸਤੇ ਕਿਹੜੀ ਸਪਰੇਅ, ਕਿਹੜੀ ਦਾਣੇਦਾਰ ਜ਼ਹਿਰ ਇਸਤੇਮਾਲ ਹੁੰਦੀ ਹੈ? ਹੱਥ ਖੜਾ, ਆਓ ਜੀ 47 ਸੀਟ। ਕਿਆ ਬਾਤ ਹੈ ਬਈ, ਕਿਆ ਬਾਤ ਹੈ, ਕਿਆ ਬਾਤ ਹੈ ਬਈ ਜੱਟਾ, ਕਿਆ ਬਾਤ ਹੈ, ਕੀ ਹੈ ਜ਼ਿਆਦਾ ਦੇਵੇ ਤੇ ਤੁਸੀਂ ਭਾਈ ਨੂੰ ਅਗਲੀ ਵਾਰੀ ਦੇਖ ਦੋ ਚਾਵਲ ਲੈਦਾ ਦੇਣਾ, ਨਹੀਂ ਤੇ ਤੁਹਾਨੂੰ ਭੰਡ ਦੇਣਾ, ਇਹਨੇ ਪਹੁੰਚਾ ਦਿਆ ਕਰੋ ਘਰੇ, ਜਿਵੇਂ ਮਰੀਜ਼ ਦਾ ਨੀ ਪਹੁੰਚਾਉਂਦੇ ਖਾਣਾ ਉਵੇਂ ਇਹਨਾਂ ਨਾਲ ਪਹੁੰਚਾ ਦੇਖੋ। ਅੱਛਾ ਤੁਸੀਂ ਇਹ ਦੱਸੋ ਕਿ ਤਮਾਮ ਤੁਹਾਨੂੰ ਦੱਸਿਆ ਗਿਆ ਹੁਣੇ ਕੀੜੇ ਸੁੰਡੀਆਂ ਨੂੰ ਮਾਰਨ ਵਾਸਤੇ ਕਿਹੜਾ ਦਾਣੇਦਾਰ ਜ਼ਹਿਰ ਹੈ? ਅੱਛਾ ਫਿਊਜ਼ ਹਨ, ਜ਼ਰਾ ਤਾੜੀਆਂ ਜੀ, ਜ਼ਰਾ ਜ਼ੋਰ ਕਰ ਫਿਊਜ਼ ਦੇ। ਆਓ ਜੀ ਆਓ ਜੀ, ਹਾਜੀ ਸਾਹਿਬ ਧਿਆਨ ਨਾਲ ਕਿਤੇ ਹੱਥ ਨਾਲ ਕਿਲਾ ਕਰ ਦਿਓ, ਵੀ ਜਿਹੜੀ ਦਵਾਈ ਹੈ ਜੋ ਉਹਦੀ ਰਹਿੰਦਾ ਪਲੇਟ ਸਾਡੇ ਕੋਲ ਇੱਕੋ ਹੀ ਹੈ ਸਾਰੇ। ਇਹ ਇਨਾਮ ਕਿਹਨੂੰ ਚਾਹੀਦਾ ਹੱਥ ਖੜਾ ਕਰੇ? ਬਗੈਰ
ਆ ਮੇਰੇ ਕੋਲ ਤਾਂ ਬਥੇਰੇ ਪਏ ਨੇ ਹਾਂਜੀ ਚਾਚਾ ਜੀ ਹੱਥ ਖੜਾ ਕਰੋ ਤੇ ਜਿਹਨੂੰ ਜਿਹੜੇ ਦੋਸਤ ਨੂੰ ਇਨਾਮ ਚਾਹੀਦਾ ਤੁਸੀਂ ਜ਼ਰਾ ਉੱਤੇ ਦਾ ਹੱਥ ਚੱਕ ਲਓ ਤੇ ਕਿਹੜੇ ਬਿਜਲੀ ਦੀਆਂ ਤਾਰਾਂ ਹੈ ਇਹ ਇਨਾਮ ਅਸੀਂ ਉਸ ਬੰਦੇ ਨੂੰ ਦੇਵਾਂਗੇ ਜਿਹੜਾ ਰਨ ਮਰੀਦ ਹੈ ਲੈ ਕਾਮੇ ਤੇਰੇ ਸਿਰੇ ਹੈਗਾ ਭਾਈ ਹਾਂਜੀ ਕਿਹੜੇ ਦੋਸਤ ਨੂੰ ਇਹ ਸ਼ਰਫ ਹਾਸਲ ਹੈ ਕਿਹਨੂੰ ਚਾਹੀਦਾ ਇਨਾਮ ਹੱਥ ਖੜਾ ਕਰੇ ਆ ਜਾਓ ਆ ਜਾਓ ਚਾਚਾ ਜੀ ਆ ਜਾਓ ਆ ਹਾਈ ਸਾਹਿਬ ਆ ਜਾਓ ਫਟਾਫਟ ਕੁਛ ਨਹੀਂ ਹੁੰਦਾ ਇਹ ਪੰਜ ਮਿੰਟ ਵਾਸਤੇ ਹੀ ਹੋਣਾ ਕਿਹੜਾ ਆਪਾਂ ਆ ਜਾਓ ਯਾਰ ਹੋਰ ਥੋੜੇ ਬੈਠ ਜਾਂਦੇ ਆ ਜੀ ਦੀਪ ਭਾਈ ਐਈ ਨਾਮ ਅਸੀਂ ਉਸ ਨੂੰ ਦਵਾਂਗੇ ਜਿਹੜਾ ਖੁਸ਼ ਨਸੀਬ ਹੈ ਆਜੇ ਚੱਕ ਆ ਜਾ ਆ ਖੁਸ਼ ਨਸੀਬ ਦਾ ਤਾੜੀ ਨਹੀਂ ਨਵਾਸੀ ਤੇਰੇ ਜ਼ੋਰ ਦਾ ਆ ਹਾ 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 ਕੀ ਬਾਤ ਆ ਬਈ ਕੀ ਬਾਤ ਆ ਇਹ ਵੀ ਕੋਈ ਦਲੇ ਨਹੀਂ ਫੜਦਾ ਕੋਈ ਕੋਈ ਆ ਖੁਸ਼ ਨਸੀਬ ਦਾ ਆਹੋ ਖੁਸ਼ ਨਸੀਬ ਹੈ ਤੂੰ ਤਾਂ ਘਰੇ ਹੀ ਜਾਣਾ ਤੇਰੇ ਕੱਲ ਦੇ ਅਸਲਾਮ ਅਲੈਕਮ ਸਲਾਮ ਸਰ ਨਾਮ ਸਾਦਰ ਅਲੀ ਅੱਛਾ ਮਾਸ਼ਾਅੱਲਾ ਜੀ ਸਾਹਿਬ ਇਹ ਤਾਂ ਵੈਸੇ ਅਸੀਂ ਇੱਕ ਛੋਟਾ ਜਿਹਾ ਮਜ਼ਾਕ ਕੀਤਾ ਸੀਗਾ ਅਤੇ ਸਾਡੀ ਤਰਫੋਂ ਖੁਸ਼ ਰਜਾ ਇਨਾਮ ਤੁਹਾਡੇ ਨਾਲ ਜਾਏਗਾ ਜ਼ਰਾ ਜ਼ੋਰਦਾਰ ਤਾਲੀਆਂ ਜੀ ਸਾਹਿਬ ਸਾਹਿਬ ਵਾਸਤੇ ਤਹਫਜ਼ ਦੀ ਤਰਫੋਂ ਕੀ ਬਾਤ ਤਾਲੀਆਂ ਤਾਂ ਖੁੱਲ੍ਹ ਕੇ ਮਾਰ ਦਿਓ ਯਾਰ ਇਹ ਤੁਹਾਡਾ ਵੀ ਹੋ ਸਕਦਾ ਸੀ ਨਾਮ ਓਕੇ ਹੋ ਗਿਆ ਜੀ ਅੱਛਾ ਜੀ ਤਮਾਮ ਦੋਸਤਾਂ ਦਾ ਸ਼ੁਕਰੀਆ ਅਦਾ ਕਰਦੇ ਕਿ ਤੁਸੀਂ ਆਪਣਾ ਆਪਣਾ ਕੀਮਤੀ ਟਾਈਮ ਕੱਢ ਕੇ ਆਓ ਸਾਡੇ ਕੋਲ ਕੋਈ ਗਲਤੀ ਗੁਸਤਾਖੀ ਹੋ ਗਈ ਕਿਸੇ ਦਾ ਅਸੀਂ ਦਿਲ ਦੁਖਾਇਆ ਹੋਵੇ ਅਤੇ ਤਮਾਮ ਦੋਸਤਾਂ ਨੂੰ ਸੋਰੀ ਕਰਦੇ ਹਾਂ ਅਤੇ ਨਾਲ ਹੀ ਸਾਨੂੰ ਦੋਵੇਂ ਇਜਾਜ਼ਤ ਜ਼ਿੰਦਗੀ ਰਹੀ ਤਾਂ ਫਿਰ ਮੁਲਾਕਾਤ ਹੋ ਗਈ ਚਲਦੇ ਚਲਦੇ ਪਾਕਿਸਤਾਨ ਦਾ ਨਾਰਾ ਪਾਕਿਸਤਾਨ ਜ਼ਿੰਦਾਬਾਦ ਜ਼ਿੰਦਾਬਾਦ ਓਕੇ ਜੀ ਖੁਦਾ ਹਾਫਿਜ਼ ਗੁੱਡ ਬਾਏ